कोई कहिंदा ओ दूर है वसदा, कोई कहिंदा वसदा नेड़े। कोई कहिंदा ओ दूर है वसदा, कोई कहिंदा वसदा नेड़े। कोई कहिंदा पत्थरां विच बोले, ते कोई कहिंदा ओ बोले विच मेरे। कोई कहिंदा ओ दिने है मिलदा, कोई लभदा विच हनेरे। बुल्ले शाह मेरा यार है ऐसा, जिहड़ा दिसदा चार छफेरे। बुल्ले शाह मेरा यार है ऐसा, जिहड़ा दिसदा चार छफेरे। बाबा बुल्ले शाह जी दीआं इन्हां लाइनां नाल मैं हाजिर हाँ जी, जगतार सिंह जग्गी। सब तो पहला जस पंजाबी देखने वाले ते पंजाबी माँ बोली नूं प्यार करन वाले प्यारे प्यारे पंजाबियों नूं मेरे वालों हमेशा की तरह प्यार भरी सत श्री अकाल, नमस्कार, आदाब, सलाम, हैलो है ते नाल दी नाल बहुत बहुत निघा स्वागत अज दे इस लाइव शो दे विच। अज दे लाइव शो विच साडे दर्शक जानते हैं जी भली भांत कि प्रोग्राम जिहड़ा हैगा उह काफ़ी वधिया हुंदा, काफ़ी वधिया भाव है संगीत की गल करी अज दिन। अज दे दिन असी गल करी दी है उन्हां महान हस्तियां दी जिन्हां दी पंजाबी माँ बोली नूं बहुत देन है। और जदों असी गल करते हैं संगीत की गल करते हैं शायरी की गल करते हैं तो उदों साढ़े बहुत सारे नाम जिहड़े हैगे ने जिहड़े कुछ पाकिस्तान इधरले भारत दे विचों 1947 विच पाकिस्तान चल गए, कुछ पाकिस्तान तो इधर आ गए, तो कुछ पाकिस्तान के शायर जिहड़े हैगे ने वो पाकिस्तान दे विच ही पैदा होए तो उत्थे ही रहे, पर उन्हां दी बोली उन्हां दी शायरी जिहड़ी हैगी पंजाबी दे विच वो पूरी दुनिया विच पूरे दुनिया के लोगों के दिलों में घर किया उन्होंने। अज गल करांगे जी काफ़ी देर बाद बाबा बुल्ले शाह जी की, पर बाबा बुल्ले शाह जी की गल करन तों पहलां थोड़ा जिहा अपडेट हो लईए। पंजाब एक गलों चंगा वैसे देखा जाए तो लीडर एक गलों चंगे ने पंजाब दे जिहड़े लोगों दिल लाई रखते हैं, दिल वाहवा लाई रखते, दिल थोड़ा भी नहीं लाई रखते। कोई ना कोई ऐसी कहानी साढ़े सामने आ जाती है, एक पहला हजे सीताफल तो चीकू जड़ा वो ही नहीं सूत आया सी, ते हुण नवजोत सिद्धू जड़ा उन्हें काफ़ी रौला पाया, तो बाद प्रगट सिंह हो गया, चन्नी हो गया। अच्छा मैनू भी पहला पता नहीं सी, मैं क्या भी कोई सीताफल तो चीकू वगैरह जिहड़े दसे ने रामदेव ने दसे उन्हें बाबे ने भी वह ये भाई खाओ तो करोना नहीं होगा। बाद कहानी वाहवा डूंगी निकली, हुण वीडियो मचाउंदा सी तुहाडे नाल शेयर करदा पर कानू एवें कहिंदे भी पानी दे विच इटां मारनियां बिना वज तों चिक्कड़ दे विच इटां मार के अपने आप ते चिक्कड़ पाउणा नाल होर लबेड़ने बंदे। सीताफल तो चीकू की गल, सीताफल पहला मैं देखे भी सीताफल हुंदा की, मैनूं पता नहीं सीताफल नाम सुनिया सी, चीकू चलो पता है, चीकू तो साढ़े असी निका जिहा पग रख्या सी डॉग उहदा नाम भी चीकू रख्या सीगा, ते वैसे भी कहिंदे दिहाट वास्ते चंगा हुंदा। ते सीताफल जिहड़ा सी ओह फिर बाद दे विच जो घूख पड़ताल कीती ते ओह कहिंदे भी इह किहड़ा हैगा दा शूगर फ्री एप्पल हुंदा, इह स्वीट सोप भी इहनूं कहिंदे आ, अनानास टाइप का हुंदा। तो ये तुहानूं दिखावांगे, इहदी भी पूरी गल करांगे ते की फायदे बाद च गल करांगे, पर फिलहाल इहदे फायदे इही आ सीताफल दे भी चार छफेरे सीताफल छाया पिया। जिधर देखो सीताफल की गल हो रही है बहुत सारे लोग व्यंग करके ये भी कह रहे हैं कि भाई सीताफल तो चीकू के बाग ला लो तो बड़ा इस फायदा होने वाला। मुकदी गल यह है भी अरूषा आलम जिन्हों का नाम अक्सर जोड़िया जाता कैप्टन साहब के नाल, तो वह किस फोन पर गल कर रहे किसी ने क्या यह जाता भी कैप्टन साहब ने कर रहे, पर आप इस गल की नहीं गरंटी देंगे भी कैप्टन साहब ने कर दे, अगली मर्जी जिन्हें मर्जी गल करे वो ऐं थोड़ी असं कह सकते भाई तू फलाना गल नहीं करनी तो ऐ नहीं करना जो करना है, तो सानू की अगले जो मर्जी गल करे। मुकदी गल तो यह भी वो चीकू फल की तो चीकू की तो सीता फल की फरमायश करती है भी किसी को कह के तो मेरे लिए वो भेजो, तो वो आ रौला पिया। चलो चीकू फल हजे फ्रिज में रखे सके भी चलो सीताफल तो चीकू भी ठंडे होणगे तो फिर खावे। तो उदू बाद नवजोत सिद्धू साहब ने पहला थोनों पता भी बयान दिता सीगा, तो उदू बाद कैप्टन साहब भी सीधे हो गए थे। वैसे मैंने तीन बंद समझ नहीं आई हूँ तक राजनीति, हालांकि मेरा कोई बड़ा वाह वास्ता है नहीं, पर तीन बंद मैं समझ राजनीति हजे तक नहीं आई कदे भी, एक नवजोत सिंह सिद्धू, एक बलवंत सिंह रामूवालिया, तो एक जगमीत बराड़, तीजा चौथा वीर दविंदर। चार बंदे ऐसे ने वो जिहड़ी पार्टी गए ने उन्होंने अपने प्रधान के खिलाफ बयान देना तो मुड़ के उस पार्टी खूंजे लग जाना, खूंजे ला देंगे अगले, तो उदू बाद फिर दूजी पार्टी चलना, दूजी पार्टी बड़ा वधिया चलना, दूजी पार्टी के भी अखीर आ उस पार्टी के प्रधान के खिलाफ बयान देने ने, उदू बाद फिर खूंजे लग जाना। ये चार बंदे ऐसे ने जिहड़े इदां करते ने,
ਪਰ ਦੂਜੇ ਪਾਸੇ ਇਹ ਵੀ ਜਦੋਂ ਵੀ ਕੋਈ ਸਿਰ ਚੱਕਦਾ ਤੁਹਾਨੂੰ ਪਤਾ ਰਾਜਨੀਤੀ ਐਸੀ ਖੇਡ ਆ ਉਦੋਂ ਹੀ ਕਹਿੰਦੇ ਵੀ ਜਿਹੜਾ ਸੱਪ ਹੁੰਦਾ ਉਹ ਫਨ ਚੱਕਣ ਤੋਂ ਪਹਿਲਾਂ ਹੀ ਮਸਲ ਦਿੰਦੇ ਉਹਨੂੰ। ਅਤੇ ਪ੍ਰਗਟ ਸਿੰਘ ਦਾ ਜਿਹੜਾ ਬਿਆਨ ਮੈਂ ਉਹ ਇਸ ਗੱਲ ਗੱਲ ਕਰ ਵੀ ਉਹਨੇ ਕਿਤੇ ਪ੍ਰਗਟ ਸਿੰਘ ਨੇ ਵੀ ਕਿਹਾ ਵੀ ਭਾਈ ਬਾਈਬਲ ਕਲਾਂ ਦਾ ਕੋਈ ਦੇਖੋ ਧਿਆਨ ਧਿਉਨ ਦਿਓ। ਅਤੇ ਨਾਲ ਦੀ ਨਾਲ ਉਹ ਦੱਸਦੇ ਨੇ ਵੀ ਉਹਨਾਂ ਦੇ ਆ ਫੋਨ ਆ ਗਿਆ ਕੈਪਟਨ ਸਾਹਿਬ ਦੇ ਦਫ਼ਤਰੋਂ, ਲੈ ਵੀ ਤੇਰੇ ਖਿਲਾਫ਼ ਇਕੱਠੇ ਕਰ ਲਿਆ ਕਾਗਜ਼ ਪੱਤਰ ਅਤੇ ਹੁਣ ਤੈਨੂੰ ਠੋਕਾਂਗੇ। ਆ ਠੋਕਾਂਗੇ ਲਫ਼ਜ਼ ਜਿਹੜਾ ਉਹਨੇ ਬੋਲਿਆ ਪ੍ਰਗਟ ਸਿੰਘ ਨੇ। ਫਿਰ ਆ ਗਈ ਜੀ ਵਾਰੀ ਚੰਨੀ ਸਾਹਿਬ ਦੀ। ਚੰਨੀ ਸਾਹਿਬ ਵੀ ਥੋੜ੍ਹਾ ਜਿਹਾ ਕੁਛ ਕੇ ਤਾਂ ਉਹ ਹੁਣ ਬੀਬੀਆਂ ਖੜੀਆਂ ਕਰ ਲਈਆਂ, ਦੋ ਚਾਰ ਪਤਾ ਨਹੀਂ ਖੜੀਆਂ ਕਰ ਲਈਆਂ, ਖੜੀਆਂ ਸੀਗੀਆਂ ਪਹਿਲਾਂ ਹੀ ਬੈਠੀਆਂ ਹੋਈਆਂ ਸੀ, ਹੁਣ ਖੜੀਆਂ ਹੋਈਆਂ ਵੀ ਕੋਈ ਨਹੀਂ ਪਤਾ। ਪਰ ਵੈਸੇ ਲੱਗਦਾ ਰਾਜਨੀਤੀ ਦੇ ਵਿੱਚ ਇਹੀ ਹੈ ਵੀ ਜਦੋਂ ਕੁਛ ਵੀ ਨਹੀਂ ਲੱਭਦਾ, ਕੁਛ ਵੀ ਨਹੀਂ ਲੱਭਦਾ, ਤਾਂ ਉਦੋਂ ਇੱਕ ਇਹ ਹਥਿਆਰ ਲਾਸਟ ਹੈਗਾ ਹੀ, ਲੈ ਵੀ ਇਹਨੇ ਤਾਂ ਮੈਨੂੰ ਫਲਾਨੀ ਜਗ੍ਹਾ ਫਲਾਨਾ ਮੈਸੇਜ ਭੇਜਿਆ ਜਾਂ ਆਹ ਕੀਤਾ ਜਾਂ ਉਹ ਕੀਤਾ ਮੈਸੇਜ ਭੇਜਿਆ ਵੀ ਹੋ ਸਕਦਾ। ਪਰ ਇਹ ਇੱਕ ਹਥਿਆਰ ਕਾਫੀ ਵੱਡਾ ਹੈਗਾ ਜਿਹੜਾ ਕਿ ਬਾਕੀ ਹਥਿਆਰਾਂ ਨੂੰ ਵੱਧ ਕਾਰਗਰ ਸਿੱਧ ਹੁੰਦਾ। ਅਤੇ ਨਾਲ ਦੀ ਨਾਲ ਇਹਦਾ ਕੋਈ ਬਾਹਲਾ ਉਹ ਵੀ ਨਹੀਂ ਕਰਨਾ, ਬਿਆਨ ਹੀ ਦਵਾਉਣਾ ਬਾਅਦ ਦੇ ਵਿੱਚ ਜੇ ਸਬੂਤ ਆ ਗਿਆ ਬਾਅਦ 'ਚ ਕਹਿਣਾ ਨਹੀਂ ਜੀ ਮੈਂ ਤਾਂ ਉੱਦਾਂ ਹੀ ਮੇਰੇ ਕੋਲ ਮੈਂ ਬਦ ਹਵਾਸੀ ਦੇ ਵਿੱਚ ਹੀ ਬਿਆਨ ਦੇ ਗਈ ਭਾਈ ਇਹ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਇਹ ਭਾਰਤੀ ਰਾਜਨੀਤੀ, ਮੈਂ ਪੰਜਾਬ ਦੀ ਰਾਜਨੀਤੀ ਤਾਂ ਗੱਲ ਕੀਤੀ ਹੈ ਵੀ ਵਾਹਵਾ ਦਿਲ ਜਿਹਾ ਲਾਈ ਰੱਖਦੀ ਹੈ ਸਾਰਿਆਂ ਦਾ। ਚਲੋ ਆਪਾਂ ਗੱਲ ਮੈਂ ਕੀਤੀ ਸੀ ਬਾਬਾ ਬੁੱਲੇ ਸ਼ਾਹ ਜੀ ਦੀ, ਕਿੱਥੇ ਬਾਬਾ ਬੁੱਲੇ ਸ਼ਾਹ ਜੀ ਅਤੇ ਕਿੱਥੇ ਆ ਰਾਜਨੀਤੀ ਵਾਲੇ ਵਿੱਚ ਫਸਾ ਲਏ। ਚਲੋ ਕੋਈ ਨਹੀਂ, ਸਾਰਾ ਕੁਛ ਚੰਗਾ ਜਿਹੜਾ ਵੀ। ਬਾਬਾ ਬੁੱਲੇ ਸ਼ਾਹ ਜੀ ਦਾ ਨਾਮ ਜਦੋਂ ਜ਼ੁਬਾਨ 'ਤੇ ਆਉਂਦਾ ਤਾਂ ਇੱਕ ਬਹੁਤ ਹੀ ਸੂਫੀ ਅਤੇ ਬਹੁਤ ਉੱਚ ਪਾਏ ਦੇ ਸ਼ਾਇਰ ਸਾਡੇ ਜ਼ਿਹਨ ਦੇ ਵਿੱਚ ਆ ਜਾਂਦੇ ਆ। ਬਾਬਾ ਬੁੱਲੇ ਸ਼ਾਹ ਨੇ ਗੱਲਾਂ ਹੀ ਐਸੀਆਂ ਕੀਤੀਆਂ ਜਿਨ੍ਹਾਂ ਦਾ ਕੋਈ ਹਿਸਾਬ ਨਹੀਂ, ਜਿਨ੍ਹਾਂ ਦਾ ਕੋਈ ਅੰਤ ਨਹੀਂ ਹੈਗਾ। ਕਿਹਾ ਇਹ ਜਾਂਦਾ ਕਿ ਇਹਨਾਂ ਦਾ ਨਾਮ ਜਿਹੜਾ ਉਹ ਅਬਦੁੱਲਾ ਸ਼ਾਹ ਸੀ ਜਦੋਂ ਪੈਦਾ ਹੋਏ ਨੇ, ਅਤੇ 1080 ਦੇ ਨੇੜੇ ਤੇੜੇ ਕਿਤੇ ਮੁਗਲੀਆ ਸਲਤਨਤ ਜਦੋਂ ਸੀ ਉਦੋਂ ਊਚ ਪਿੰਡ ਪੈਂਦਾ ਕੋਈ ਪਾਕਿਸਤਾਨ ਦੇ ਵਿੱਚ, ਉੱਥੇ ਪੈਦਾ ਹੋਏ ਸੀਗੇ। ਉਸ ਤੋਂ ਬਾਅਦ ਕਸੂਰ ਦੇ ਨੇੜੇ ਪਾਂਡੂ ਕੋਈ ਪਿੰਡ ਪੈਂਦਾ, ਉੱਥੇ ਕਾਫੀ ਦੇਰ ਇਹ ਕਹਿੰਦੇ ਰਹੇ ਨੇ। ਮੁੱਢਲੀ ਵਿੱਦਿਆ ਦੀ ਅਸੀਂ ਜੇ ਗੱਲ ਕਰੀਏ, ਜਿੰਨਾ ਕੁ ਮੈਂ ਪੜ੍ਹਿਆ ਸੁਣਿਆ ਉਨਾ ਇਹ ਹੈ ਵੀ ਪਹਿਲਾਂ ਤਾਂ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ ਸੀ ਅੱਬਾ ਜੀ, ਉਹ ਵੀ ਪੜ੍ਹਾਉਂਦੇ ਸੀ ਸਕੂਲੇ ਬੱਚਿਆਂ ਨੂੰ, ਉਹਨਾਂ ਦੇ ਕੋਲੋਂ ਵੀ ਇਹਨਾਂ ਨੇ ਤਾਲੀਮ ਹਾਸਲ ਕੀਤੀ ਹੈ। ਅਤੇ ਉੱਦਾਂ ਜਿਵੇਂ ਅਸੀਂ ਪਿੱਛੇ ਜੇ ਸ਼ਾਹ ਹੁਸੈਨ ਦੀ ਗੱਲ ਕਿਹਾ ਨਾ, ਵਾਰਿਸ ਸ਼ਾਹ ਦੀ ਗੱਲ ਕੀਤੀ ਸੀ ਕਿ ਵਾਰਿਸ ਸ਼ਾਹ ਬਹੁਤ ਹਕੀਕੀ ਇਸ਼ਕ ਦੇ ਨੇੜੇ ਹੋਏ ਨੇ, ਉੱਦਾਂ ਹੀ ਇਹ ਵੀ ਬਹੁਤ ਹਕੀਕੀ ਇਸ਼ਕ ਦੇ ਨੇੜੇ ਹੋਏ ਨੇ। ਇਸ਼ਕ ਮਜਾਜੀ ਇਹਨਾਂ ਦਾ ਨਹੀਂ ਬਾਹਲਾ ਦੇਖਣ ਨੂੰ ਸੁਣਨ ਨੂੰ ਮਿਲਿਆ, ਪਰ ਇਸ਼ਕ ਹਕੀਕੀ ਬਿਲਕੁਲ ਇਹਨਾਂ ਨੇ ਸਿਰੇ ਲਾਇਆ। ਪਰ ਬਚਪਨ ਦੇ ਵਿੱਚ ਇਹ ਕਿਹਾ ਜਾਂਦਾ ਕਿ ਅਬਦੁੱਲਾ ਸ਼ਾਹ ਜਿਹੜਾ ਸੀ ਉਹ ਸ਼ਰਾਰਤੀ, ਵੈਸੇ ਬੱਚੇ ਸਾਰੇ ਸ਼ਰਾਰਤੀ ਹੁੰਦੇ, ਅਸੀਂ ਹੁਣ ਸਾਨੂੰ ਜਦੋਂ ਅਸੀਂ ਉਹਦੀ ਇਮੇਜ ਇਹਦੀ ਇਹ ਦੇਖਦੇ ਕਿਸੇ ਬੰਦੇ ਦੀ, ਹੁਣ ਅਸੀਂ ਕਿਸੇ ਦੇਖੀਏ ਕਿਸੇ ਬੰਦੇ ਦੀ ਇਮੇਜ ਬਹੁਤ ਵਧੀਆ ਬਣੀ ਹੈ, ਤਾਂ ਸਾਨੂੰ ਕਹੇ ਬਚਪਨ ਦੇ ਵਿੱਚ ਇਹਨੇ ਬੜੀ ਘੁੱਟ ਖਾਧੀ, ਬੜੀਆਂ ਇੱਦਾਂ ਕੀਤੀਆਂ, ਬੜੀਆਂ ਉਲਾਂਭੇ ਲਿਆਉਂਦੇ, ਤਾਂ ਉਹ ਮੰਨਣ ਨੂੰ ਦਿਲ ਨਹੀਂ ਕਰਦਾ। ਸੋ ਬਚਪਨ ਦੇ ਵਿੱਚ ਉਹ ਵੀ ਸ਼ਰਾਰਤੀ ਸੀ, ਮੂੰਹ ਫੱਟ ਲੇਡੀਜ਼ ਨੂੰ ਕੁਛ, ਮਤਲਬ ਜੋ ਕਹਿਣਾ ਵੀ ਕਹਿੰਦੇ ਵੀ ਬੋਲ ਦਿੰਦੇ ਸੀ ਮੂੰਹ ਦੇ ਵਿੱਚ ਜੋ ਆਉਂਦਾ ਸੀ, ਬੱਚੇ ਸੀ ਜਦੋਂ। ਚਲੋ ਖੈਰ ਮੈਂ ਅੱਜ ਉਹਨਾਂ ਦੇ ਨਾਲ ਗੀਤ ਸਾਂਝੇ ਕਰੂੰਗਾ। ਅਤੇ ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ ਦੀ ਗੱਲ ਕਰੀਏ ਜਾਂ ਕਲਾਮ ਦੀ ਗੱਲ ਕਰੀਏ, ਤਾਂ ਮੇਰਾ ਖਿਆਲ ਆ ਵੀ ਕੋਈ ਕਲਾਕਾਰ ਐਸਾ ਨਹੀਂ ਹੋਣਾ ਜਿਹਨੇ ਨਾ ਗਾਇਆ ਹੋਵੇ। ਚਾਹੇ ਅਸੀਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਤੋਂ ਜ਼ਿਕਰ ਕਰ ਲਈਏ, ਚਾਹੇ ਅਸੀਂ ਅੱਜ ਦੇ ਗਾਇਕਾਂ ਦੀ ਗੱਲ ਕਰ ਲਈਏ, ਬਾਬਾ ਬੁੱਲੇ ਸ਼ਾਹ ਹਰ ਜ਼ੁਬਾਨ 'ਤੇ ਹੈ। ਉਹਨਾਂ ਦੇ ਕੁਝ ਗੀਤ ਜਿਹੜੇ ਮੈਂ ਸਾਂਝੇ ਕਰਨੇ ਆ, ਸਾਈਂ ਜ਼ਹੂਰ ਸਾਹਿਬ ਪਾਕਿਸਤਾਨ ਦੇ ਗਾਇਕ ਨੇ, ਮਸਤ ਫਕੀਰ ਗਾਇਕ, ਮੈਂ ਸਮਝਦਾ ਅਸਲ ਗਾਇਕ ਜੋ ਸਿੱਧਾ ਰੱਬ ਨਾਲ ਤਾਰਾਂ ਜੋੜ ਕੇ ਗਾਉਂਦੇ ਨੇ, ਇਸ਼ਕ ਹਕੀਕੀ ਦੀ ਗੱਲ ਕਰਦੇ ਨੇ, ਉਹਨਾਂ ਨੇ ਇਹ ਗੀਤ ਗਾਇਆ ਸੀ ਵੀ ਸਾਹਮਣੇ ਹੋਵੇ ਯਾਰ ਤਾਂ ਨੱਚਣਾ ਪੈਂਦਾ ਹੈ। ਅਤੇ ਨਾਲ ਦੀ ਨਾਲ ਉਹਨਾਂ ਨੇ ਅੱਲਾਹੂ ਗੀਤ ਜਿਹੜਾ ਹੈਗਾ ਬਾਬਾ ਬੁੱਲੇ ਸ਼ਾਹ ਦਾ ਕਲਾਮ ਹੈਗਾ ਉਹ ਵੀ ਗਾਇਆ ਸੀਗਾ। ਇਹ ਅਸਲੀ ਵਾਰਸ ਨੇ ਜੀ ਬਾਬਾ ਬੁੱਲੇ ਸ਼ਾਹ ਜੀ ਦੇ, ਇਹੋ ਜਿਹੇ ਗਾਇਕ ਕਲਾਕਾਰ ਜਿਹੜੇ ਮਸਤ ਮੌਲੇ। ਔਰ ਤੁਸੀਂ ਦੇਖਿਆ ਜਦੋਂ ਤੂੰਬਾ ਵੱਜਦਾ ਸੀ ਮਾਈਕ ਅੱਗੇ ਉਦੋਂ ਪੂਰੀ ਆਵਾਜ਼ ਆਉਂਦੀ ਸੀ, ਅਦਰਵਾਈਜ਼ ਇਕੱਲੀ ਢੋਲਕੀ ਅਤੇ ਤਪਲਾ ਅਤੇ ਹਾਰਮੋਨੀਅਮ ਵੀ ਸੀਗਾ ਨਾਲ, ਪਰ ਹਾਰਮੋਨੀਅਮ ਦੀ ਆਵਾਜ਼ ਕਿਤੇ ਕਾਫੀ ਘੱਟ ਸੀਗੀ। ਇਹ ਵੀ ਇੱਕ ਵੱਖਰਾ ਰੰਗ, ਪਰ ਇਹ ਵੱਖਰਾ ਰੰਗ ਇੱਕ ਹੋਰ ਜਿਹੜਾ ਸਾਈਂ ਜ਼ਹੂਰ ਸਾਹਿਬ ਦਾ ਦੇਖਣ ਨੂੰ ਮਿਲਦਾ, ਬਾਬਾ ਬੁੱਲੇ ਸ਼ਾਹ ਜੀ ਦੀ ਗੱਲ ਕਰਾਂਗੇ ਨਾਲ ਨਾਲ ਆਪਾਂ, ਤਾਂ ਉਹ ਇਹ ਸੀਗਾ ਕਿ ਉਹਨਾਂ ਨੇ ਤੂੰਬਾ, ਤੁਸੀਂ ਉਹਨਾਂ ਦਾ ਦੇਖਦੇ ਹੋ ਬੜੇ ਵੱਖਰੀ ਤਰ੍ਹਾਂ ਡੋਰੀਆਂ ਬੰਨੀਆਂ ਨੇ, ਇੱਕ ਵੱਖਰਾ ਸਟਾਈਲ ਉਹਨਾਂ ਦਾ ਗਾਉਣ ਦਾ ਸੀਗਾ। ਹੁਣ ਉਹਨਾਂ ਨੂੰ ਕਾਫੀ ਪੁੱਛ ਪੜਤਾਲ ਹੋਣ ਲੱਗ ਪਈ ਹੈ, ਬਹੁਤ ਵੱਡੇ ਵੱਡੇ ਪ੍ਰੋਗਰਾਮਾਂ 'ਚ ਜਾਣ ਲੱਗ ਪਏ ਆ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਜੀ, ਉਹ ਇੰਡੀਆ ਆਏ ਸੀਗੇ, ਇੱਕ ਫਿਲਮ ਦੀ ਸ਼ੂਟਿੰਗ ਸੀਗੀ, ਦਾ ਵੈਸਟ ਇੰਗਲਿਸ਼ ਅਤੇ ਪੰਜਾਬੀ ਫਿਲਮ ਮਿਕਸ ਜੀ ਸੀਗੀ ਕੋਈ, ਅਤੇ ਉਹਦੇ ਵਿੱਚ ਉਹ ਉਹਨਾਂ ਦਾ ਰੋਲ ਸੀਗਾ ਇੰਡੀਆ ਦੇ ਵਿੱਚ ਆਏ ਸੀ ਕਰਨ ਵਾਸਤੇ, ਤਾਂ ਉਦੋਂ ਮੈਂ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਸੀਗਾ, ਬਹੁਤ ਕਮਾਲ ਦੇ ਗਾਇਕ। ਬਾਬਾ ਬੁੱਲੇ ਸ਼ਾਹ ਜੀ ਦੀ ਗੱਲ ਕਰੀਏ ਤਾਂ ਸ਼ਾਹ ਮੁਹੰਮਦ ਉਹਨਾਂ ਦੇ ਪਿਤਾ ਜੀ, ਜਿਵੇਂ ਮੈਂ ਦੱਸਿਆ ਕਿ ਬੱਚਿਆਂ ਨੂੰ ਦਰਵੇਸ਼ ਬੱਚਿਆਂ ਨੂੰ ਪੜ੍ਹਾਉਂਦੇ ਸੀਗੇ, ਅਤੇ ਇਹ ਫਿਰ ਕਸੂਰ ਆ ਗਏ
कसूर इन्होंने अपनी पढ़ाई पढ़ुई जी की उत्थे काफ़ी उच्च विद्या हासिल की, काफ़ी पढ़ाई की है, इन्हें भी थोड़ी बहुत पढ़ाई की पूरी कुरान की, जिन्हें भी वेद है सब इन्होंने पढ़े ने, जिन्हें भी है फिर उत्थों इन्हों पता नहीं किवें कहें भी लग्या एक इश्क वक्री तरह का बाबा बुले शाह जी ने भी रब लभना है, रब कित्थे मिलू, इधर उधर पुछया बथेरा भी रब भाई कित्थे मिलू, तो अगले कहते पागल तू रब तेन मिलू आके तू कम कर अपना। वो फिर जो वाहवा इदा तुरे फिरते रहे तो वह चल पे फिर पीर अनायत शाह कादरी लाहौर रेंदे सी, उन्हां वल नूं उन्हां नाल मेले होने से उन्हां को मतलब जाते अपने वैसे ही रहे सीगे, तो उत्थे इन्हां दे मेले हुए, तो राह दे विच मेले किवें हुए बड़ी दिलचस्प कहानी है। उत्थे कहिंदे जा रहे सी पैदल, तो राह दे विच इक फलां दा बाग आया, कोई फलां दा बाग जदों आया तो भुख लगी हुई सी, शाम वधिया सी कहिंदे ठंडी ठंडी, तो जदों फलां दा बाग आया तो इन्हां ने फल देख के उपर नूं, तो बाबा बुले शाह ने कहा बिस्मिल्ला, तो फल कड़क दिन टुट के तो उन्होंने झोली च आ गया। फिर उन्हें बिस्मिल्ला किया तो फिर फल आ गया, वह कहते यार गल बन गई वाह वधिया, फल फुल लैके झोली च पा के तो छावें बह के जो खाण लगे तो उदों कहिंदे फिर ये आ गए अनायत शाह कादरी जिहड़े सीगे पीर, वो कहिंदे भी तू भाई मेरे फलों के बाग चो चोरी की, वह कहिंदा ना जी सौन लगे मैं तो नहीं की चोरी, तो वह कहिंदे फल तेरी झोली च, ये तो जी कहिंदा मैं आया तो मैं बिस्मिल्ला किया तो तू फल मेरे जिहड़े सामने आ गए मेरे को आ गए तो मैं काले खाण लगा सीगा। वो भी मतलब गुरु इन्हों के बाद बने पीर जड़े बहुत उच्चे पीर से, कहते भी तू बिस्मिल्ला काका ठीक नहीं आख्या, उन्होंने बिस्मिल्ला थोड़ा लम्मा क्या बिस्मिल्ला, तो फल जड़े से बुले की झोली दे सारे ही उड़ गए, सारे टिक टिक करके उड़ गए, तो वो जड़े पीर अनायत से वह गायब हो गए, चले गए चलो जब उन्होंने ध्यान नहीं सी की मुड़ के। अगले दिन कहिंदे भी ये पनीरी ला रहे सी किते गंढियां दी, अपना पीर अनायत शाह कादरी साहब, तो बाबा बुल्ला उत्थे चल गया, बाबा नहीं सी उदों यंग सी, तो उत्थे चले गया, तो उत्थे वो कहिंदे भी रब कित्थे मिलू, पीर साहब रब कित्थे मिलू, वो कहिंदे बुल्लिया रब दा की पाउणा, इधरों पटना इधर लाउणा, इधरों पनीरी पट्टी बना इधर लाती, तो वह गल कहिंदे भी समझ आ गई उहदे अपने बाबा बुले शाह दे, ते वह मुड़ के उन्होंने ही उत्थे मुरीद होकर रह गए, उन्होंने चरणों के ही बह गए, उन्होंने कहिंदे भी सच्चा गुरु मिल गया बाबा बुले शाह कहिंदे। चलो आप हुण ब्रेक का भी नाल नाल समा होया, तो नाल एक गीत जिहड़ा कनवर गरेवाल का मैं समझना चाहुंदा भी ब्रेक से जाण तों पहलां, जिहड़ा साईं जहूर साहब ने असल दे विच गाया ये गीत, बहुत सारे गीत असी हमेशा जिक्र किया तुहाडे कोले कि पाकिस्तानी गायकों के गाए ने और साढ़े पंजाबी इधरले पंजाब के गायकों ने बाद दे विच गा के उदू भी वध नाम नामना ते नावा कमाया उन्हां गीतों तो। यह गीत भी ओरिजिनली साईं जहूर साहब का, उस तो बाद कनवर गरेवाल ने गाया, उस तो बाद जो साईं जहूर साहब आए सी इंडिया उदों करमजीत अनमोल भी उस फिल्म दे विच कम कर रहे सी, उदों उन्होंने उन्होंने आशीर्वाद नाल उन्हां दी कंपोजिशन दे विच यारावे गाया सी, यारावे बड़ा हिट गाना होया सीगा, सो कंपोजिशन बहुत वधिया है ते नाल दी नाल गीत भी बहुत वधिया है। कनवर गरेवाल दी थोड़ी पुराना मेरे ख्याल लगता है थोड़े पहले समय का, हुण तां दाढ़ी बहुत वड्डी रखी, उदों दाढ़ी छोटी छोटी है तो पतला जिहा लगदे थोड़े जिहे, ते उदों दा गीत है पर गीत बहुत वधिया है। कालां काफ़ी सारियां आईयां ने, कालां सिलसिला भी नाल नाल आपां शुरू कर लैंदे आ ते फिर गल्लां वी। हैलो, हांजी सति श्री अकाल जी, तुसीं आउंदे रहो जी। हांजी सति श्री अकाल जी, मैनूं बड़ा खुशी होई कि मैं अज तुहाडा प्रोग्राम ਦੇਖਿਆ ਕਿ ਵਿੱਚ ਵਿੱਚ ਮੈਂ ਕਦੀ ਦੇਖਦਾ ਜੀ ਕਦੀ ਨਹੀਂ ਦੇਖਦਾ ਜੀ, ਅੱਜ ਤਾਂ ਸਾਈਂ ਜੀ ਨੂੰ ਜਹੂਰ ਸਾਹਿਬ ਨੂੰ ਸੁਣ ਕੇ ਬੜਾ ਆਨੰਦ ਆਇਆ। ਵਾਹ ਜੀ ਵਾਹ ਜੀ, ਇਹੋ ਜਿਹੀਆਂ ਪਹੁੰਚੀਆਂ ਰੂਹਾਂ ਜਿਹੜੀਆਂ ਹੈਗੀਆਂ ਜੀ ਬਹੁਤ ਘੱਟ ਮਿਲਦੀਆਂ। ਬਿਲਕੁਲ ਜੀ, ਤੇ ਜਿਹਨਾਂ ਦੀ ਅਵਸਥਾ ਬੜੀ ਉੱਚੀ ਹੋਵੇ ਉਹੀ ਉਹ ਬੁੱਲੇ ਸ਼ਾਹ ਦੀਆਂ ਕਾਪੀਆਂ ਨੂੰ ਗਾ ਸਕਦੇ ਹੈ ਸਹੀ ਮਾਇਨਿਆਂ ਵਿੱਚ। ਹਾਂਜੀ, ਜਿਹੜੇ ਆਪਣੇ ਹੋਰ ਕਲਾਕਾਰਾਂ ਨੇ ਗਾਈਆਂ ਉਹਨਾਂ ਨੇ ਗਾਇਆ ਜ਼ਰੂਰ ਹੈ, ਪਰ ਜੋ ਭਾਵਨਾ ਸਾਈਂ ਜ਼ਹੂਰ ਸਾਹਿਬ ਤੋਂ ਆਉਂਦੀ ਹੈ ਬਿਲਕੁਲ ਗਾਇਆ ਜ਼ਰੂਰ 100% ਮੰਨਦਾ, ਪਰ ਜਿੰਨੀ ਰੂਹ ਦੇ ਨਾਲ ਗਾਇਆ ਹੈ ਅੰਦਰੋਂ ਦਿਲ ਦੇ ਨਾਲੋਂ ਅੰਦਰੋਂ ਨਿਕਲੀ ਆਵਾਜ਼ ਜਿਹੜੀ ਬਿਲਕੁਲ ਉਹ ਸਾਈਂ ਸਾਹਿਬ ਦੀ ਹੈ, ਹੋਰ ਕਿਸੇ ਆਵਾਜ਼ ਮੈਂ ਨਹੀਂ ਕਿਤੇ ਸੁਣੀ ਹੈ ਜੀ। ਤੁਸੀਂ ਕਿਹੜੀ ਕਿਹੜੇ ਤੋਂ ਬੋਲ ਰਹੇ ਕੌਣ ਬੋਲ ਰਹੇ ਕਿੱਥੋਂ ਬੋਲਦੇ ਜੀ? ਮੈਂ ਰਾਜ ਬੋਲ ਰਿਹਾ ਜੀ, ਨਿਊਯਾਰਕ ਤੋਂ ਬੋਲ ਰਿਹਾ ਜੀ। ਜੀ ਜੀ ਰਾਜ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡਾ ਹੌਸਲਾ ਵਧਾਉਣ ਵਾਸਤੇ ਜੀ, ਬੜੀ ਮਿਹਰਬਾਨੀ, ਬਹੁਤ ਕਮਾਲ ਦਾ ਤੁਸੀਂ ਪ੍ਰੋਗਰਾਮ ਹੀ ਅੱਜ ਤੁਹਾਡਾ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ ਕਾਲ ਕਰਨ ਵਾਸਤੇ ਤੁਹਾਡਾ ਬਹੁਤ ਧੰਨਵਾਦ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਨਰ ਹੋ ਜੀ 929 ਏਰੀਆ ਕੋਡ। ਜਗਦੀਪ ਭਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਕੌਣ ਬੋਲਦੇ? ਕੀ ਹਾਲ ਚਾਲ ਭਾਜੀ? ਮੈਂ ਸੁਰਿੰਦਰ ਖੋਸਲ
ਬੋਲ ਰਿਹਾ ਨਿਊਯਾਰਕ ਤੋਂ ਜੀ ਸੁਰਿੰਦਰ ਜੀ ਕਿਰਪਾ ਜੀ ਕਿਰਪਾ ਆਸ਼ੀਰਵਾਦ ਤੁਹਾਡਾ ਕਿਰਪਾ ਪਰਮਾਤਮਾ ਦੀ ਕਰੀ ਬਸ ਤੁਹਾਡੀ ਦਿੱਲੀ ਦਾ ਰੌਣਕਾਂ ਤੁਹਾਡੀਆਂ ਤੁਸੀਂ ਬੜਾ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਹੋ ਜਦੋਂ ਦੇ ਤੁਸੀਂ ਇੱਥੇ ਆਏ ਹੋ ਜਸ ਵਿੱਚ ਬੜਾ ਅੱਛਾ ਪ੍ਰੋਗਰਾਮ ਲੈ ਕੇ ਆ ਰਹੇ ਹੋ ਨਹੀਂ ਬਹੁਤ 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 ਧੰਨਵਾਦ ਜੀ ਤੁਹਾਡਾ ਵੀ ਧੰਨਵਾਦ ਨਿਊਯਾਰਕ ਤੋਂ ਤੁਸੀਂ ਇਸ ਟਾਈਮ 11 ਵੱਜ ਗਿਆ ਨਿਊਯਾਰਕ ਦੇ ਵਿੱਚ ਤੁਸੀਂ ਨਾਲ ਜੁੜੇ ਹੋ ਇਹ ਬੜੀ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਜੀ ਸ਼ੁਕਰ ਹੈ ਤੁਹਾਡਾ ਵੀ ਅਤੇ ਪਰਮਾਤਮਾ ਦਾ ਵੀ ਮਿਹਰਬਾਨੀ ਜੀ ਬਹੁਤ ਤੁਹਾਡਾ ਕਾਲ ਕਰਨ ਵਾਸਤੇ ਬਹੁਤ ਧੰਨਵਾਦ ਜੀ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਖੁਰਾਣਾ ਸਾਹਿਬ ਕੀ ਹਾਲ ਚਾਲ ਹੈ ਜੀ ਬਹੁਤ ਵਧੀਆ ਤੁਸੀਂ ਸੁਣਾਓ ਕੀ ਹਾਲ ਚਾਲ ਹੈ ਵਧੀਆ ਜੀ ਵਧੀਆ ਤੁਸੀਂ ਵਧੀਆ ਈਮੇਲ ਕਰਕੇ ਅਪਡੇਟ ਕਰਦੇ ਰਹਿੰਦੇ ਹੋ ਚੰਗਾ ਲੱਗਦਾ ਬਹੁਤ ਧੰਨਵਾਦ ਤੁਹਾਡਾ ਜੀ ਤੇ ਅੱਛਾ ਮੈਂ ਦੂਜੀ ਗੱਲ ਇੱਕ ਗੱਲ ਕਰਨਾ ਚਾਹੁੰਦਾ ਸਾਂ ਤੁਹਾਡੇ ਜਸ ਪੰਜਾਬੀ ਦੇ ਸਾਰੇ ਸਰੋਤਿਆਂ ਨੂੰ ਜੀ ਕਿ ਅਸੀਂ ਜਿਹੜਾ ਨਾ ਇੰਜੈਕਸ਼ਨ ਜ਼ਰੂਰ ਲਵਾਈਏ ਹਾਂਜੀ ਅਸੀਂ ਵੀ ਇਹ ਕਰਦੇ ਰਹੀਦਾ ਜੀ ਬੇਨਤੀ ਕਿਉਂਕਿ ਗੱਲ ਹੈ ਕਿ ਮੈਂ ਇਨਫੋਰਮੇਸ਼ਨ ਸ਼ੇਅਰ ਕਰਨੀ ਚਾਹਾਂਗਾ ਜ਼ਰੂਰ ਜੀ ਤੇ ਇਹ ਅੱਜ ਲੇਟੈਸਟ ਜਿਹੜੀ ਸੀ ਇੱਕ ਔਰਤ ਸੀਗੀ 80 ਸਾਲ ਦੀ ਤੇ ਉਹਨੂੰ ਇੱਕੋ ਇੰਜੈਕਸ਼ਨ ਪਹਿਲੇ ਲਗਾ ਤਾ ਫਿਰ ਥੋੜ੍ਹੀ ਦੇਰ ਬਾਅਦ ਦੂਜਾ ਲਗਾ ਤਾ ਅੱਛਾ ਜੀ ਉਹੀ ਇੰਜੈਕਸ਼ਨ ਹਾਂ ਇੱਕ ਜਿਹੜੀ ਖੁਰਾਕ ਹੁੰਦੀ ਹੈ ਅੱਛਾ ਪਹਿਲੀ ਖੁਰਾਕ ਜਿਹੜੀ ਹੈ ਹਾਂ ਪਹਿਲੀ ਖੁਰਾਕ ਵੀ ਦੇਤੀ ਫਿਰ ਜਿਹੜੀ ਦੂਜੀ ਖੁਰਾਕ ਸੀ ਨਾ ਉਹ ਪਹਿਲੀ ਵੀ ਉਸੇ ਦਿਨ ਹੀ ਦੇਤੀ ਉਹਨੂੰ ਅੱਛਾ ਕਿੱਥੇ ਜੀ ਕਿੱਥੇ ਦੀ ਗੱਲ ਹੈ ਇਹ ਤਾਂ ਕੀ ਫਿਰ ਔਰਤ ਠੀਕ ਹੈ ਅਮਰੀਕਾ ਦੀ ਗੱਲ ਹੈਗੀ ਹੈ ਤੇ ਠੀਕ ਹੈ ਜੀ ਉਹ ਔਰਤ ਨਹੀਂ ਜੀ ਬਿਲਕੁਲ ਠੀਕ ਹੈਗੀ ਹੈ ਹੁਣ ਕਈ ਲੋਕ ਸੋਚਦੇ ਨੇ ਮੈਂ ਪਹਿਲਾਂ ਇੰਜੈਕਸ਼ਨ ਲਵਾ ਗਿਆ ਤੇ ਮੈਨੂੰ ਕਈ ਇੱਕ ਹੋਇਆ ਇੰਸੀਡੈਂਟ ਕਿਸੇ ਦਾ ਉਹਨੇ ਇੰਜੈਕਸ਼ਨ ਪਹਿਲੇ ਲਵਾ ਲਿਆ ਤੇ ਉਹਦੇ ਕੋਲ ਉਹਦੇ ਬੰਦੇ ਦੀ ਡੈਥ ਹੋ ਗਈ ਉਹ ਕਹਿੰਦੇ ਜੀ ਇਹ ਇੰਜੈਕਸ਼ਨ 'ਚ ਕੋਈ ਗਲਤੀ ਹੈ ਇੰਜੈਕਸ਼ਨ 'ਚ ਨਹੀਂ ਗਲਤੀ ਹੋਈ ਇਹ ਇੰਜੈਕਸ਼ਨ 'ਚ ਨਹੀਂ ਹੈਗੀ ਅਤੇ ਇਟਲੀ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਇੱਕ ਬੰਦੇ ਨੂੰ ਨਾ 6 ਡੋਜ਼ ਜਿਹੜੀਆਂ ਹੁੰਦੀਆਂ ਨੇ ਨਾ ਇੱਕ ਜਿਹੜੀ ਆਉਂਦੀ ਵਾਇਰਲ ਜਿਹਦੇ 'ਚ ਇੰਜੈਕਸ਼ਨ ਇੱਕ ਕੜਕੇ ਦਿੰਦੇ ਨੇ ਉਹ 6 ਦੀ ਡੋਜ਼ ਇੱਕੋ ਨਰਸ ਨੇ ਇਕੱਠੀ ਲਗਾ ਦਿੱਤੀ ਅੱਛਾ ਜੀ ਫਿਰ ਫਿਰ ਕੀ ਹੋਇਆ ਉਹਨੂੰ ਆਬਜ਼ਰਵੇਸ਼ਨ 'ਚ 24 ਘੰਟੇ ਰੱਖਿਆ ਗਿਆ ਉਹ ਫਾਈਨ ਹੈ ਅੱਛਾ ਵੈਸੇ ਅਸੀਂ ਖੁਰਾਣਾ ਸਾਹਿਬ ਬੇਨਤੀ ਕਰਦੇ ਰਹੀਦਾ ਕਿ ਅਮਰੀਕਾ ਦੀ ਅਸੀਂ ਖਾਸ ਤੌਰ 'ਤੇ ਗੱਲ ਕਰੀਏ ਚਲੋ ਭਾਰਤ ਦੇ ਵਿੱਚ ਵੀ ਹੁਣ ਤਾਂ ਕਾਫੀ ਸੁਖਾਵਾਂ ਹੋ ਗਿਆ ਮਾਹੌਲ ਕਾਫੀ 3 ਲੱਖ ਤੋਂ ਥੱਲੇ ਕੇਸ ਆਉਂਦੇ ਨੇ ਅਤੇ ਅਮਰੀਕਾ ਦੀ ਗੱਲ ਕਰੀਏ ਤਾਂ ਅਗਰ ਅਸੀਂ ਸਾਰੇ ਇੰਜੈਕਸ਼ਨ ਲਵਾ ਲਈਏ ਤਾਂ ਮੇਰੇ ਖਿਆਲ ਹੈ ਵੀ ਆਪਣਾ ਮਹੀਨੇ ਕੁ ਤੱਕ ਦੇ ਵਿੱਚ ਵਿੱਚ ਸਾਰਾ ਨੋਰਮਲ ਹੋ ਜੂ ਕੰਮ ਦੇਖੋ ਨਾ ਜਿਹੜਾ ਵੇਰੀਐਂਟ ਆ ਰਿਹਾ ਡਿਫਰੈਂਟ ਜਿਹੜੀ ਚੀਜ਼ ਹੈ ਇਸੇ ਕਰਕੇ ਜਿਹੜਾ ਇੰਡੀਆ ਦੇ ਵਿੱਚ ਵੇਰੀਐਂਟ ਹੈ ਕਿ ਨਵਾਂ ਆਇਆ ਇਹ ਜਿਹੜਾ ਕੋਰੋਨਾ ਵਾਇਰਸ ਹੈਗਾ ਨਾ ਇਹ ਕੋਵਿਡ-19 ਇਹ ਡਿਫਰੈਂਟ ਸ਼ੇਪ 'ਚ ਆ ਰਿਹਾ ਜਿਹੜੀ ਪਹਿਲੀ ਆਈ ਸੀ ਮੈਨੂੰ ਪਹਿਲੇ ਗੱਲ ਪੂਰੀ ਕਰ ਦਿੰਦੇ ਹੋ ਉਸ ਤੋਂ ਬਾਅਦ 5 ਜਿਹੜੀ ਡੋਜ਼ ਹੈਗਾ ਇੱਕ ਵਾਰੀ ਦਿੱਤੀ ਗਈ ਹੈ ਇਹ ਹੈਗੀ ਹੈ ਇਜ਼ਰਾਈਲ ਦੀ ਗੱਲ ਤੇ ਜਰਮਨੀ ਦੀ ਗੱਲ ਕਿਸੇ ਨੂੰ 4 ਦੇ ਦਿੱਤੇ ਗਏ ਇਕੱਠੇ ਪਹਿਲੀ ਡੋਜ਼ 'ਚ ਜੀ ਤੇ ਇਸ ਕਰਕੇ ਇਹਦੇ 'ਚ ਇੰਜੈਕਸ਼ਨ 'ਚ ਕੋਈ ਨੁਕਸ ਨਹੀਂ ਹੈਗਾ ਭਾਈ ਜੀ ਤੇ ਇਹਨੂੰ ਬੜਾ ਸਟੱਡੀ ਕਰਕੇ ਲਗਾਇਆ ਅਮਰੀਕਾ ਦੇ ਵਿੱਚ ਆਪਣੇ ਸਾਡੇ ਪ੍ਰੈਜ਼ੀਡੈਂਟ ਬਾਈਡਨ ਸਾਹਿਬ ਦਾ ਧੰਨਵਾਦ ਕਰਨਾ ਕਿ ਉਹ ਵੀ ਵਾਰ ਫੁਟਿੰਗ ਤੇ ਬਹੁਤ ਕਰੇ ਕੰਮ ਕਰ ਰਹੇ ਨੇ ਉਹਨਾਂ ਨੇ ਦਿੱਤਾ ਹੁਣ ਮੋਦੀ ਸਾਹਿਬ ਵੀ ਜਾਗੇ ਨੇ ਉਹ ਪਹਿਲੀ ਵੇਵ ਤੋਂ ਬਾਅਦ ਉਹ ਬੜੇ ਹੋ ਗਏ ਸਨ ਕਿ ਮੈਡੀ ਮੈਂ ਮਨ ਮਾਰ ਲਈ ਹੈ ਬਹੁਤ ਚੰਗਾ ਹੋ ਗਿਆ ਪਰ ਜਿਹੜੀ ਸੈਕਿੰਡ ਵੇਵ ਹੈ ਨਾ ਪਹਿਲੀ ਵੇਵ ਆਈ ਸੀ ਉਹਨਾਂ 'ਚ ਕਿਹਾ ਗਿਆ ਕਿ ਬਈ ਇਟ ਇਜ਼ ਡੇਂਜਰਸ ਫਾਰ ਓਲਡ ਪੀਪਲ ਜੀ ਮਾੜਾ ਜਿਹਾ ਹੋਲਡ ਰੱਖੋ ਮਾੜਾ ਜਿਹਾ ਹੋਲਡ ਰੱਖੋ ਮਾੜਾ ਹੋਲਡ ਰੱਖੋ ਜੀ ਮੈਂ ਕੱਲ੍ਹ ਫਿਰ ਕੱਟ ਜਾਣੀ ਹੈ ਹਾਂਜੀ ਹਾਂਜੀ ਆਪਣਾ ਖੁਰਾਣਾ ਸਾਹਿਬ ਕੰਟੀਨਿਊ ਹਾਂਜੀ ਸਰ ਜਿਹੜੀ ਪਹਿਲੀ ਵੇਵ ਆਈ ਸੀ ਉਹ ਜਿਹੜੀ ਹੈਗੀ ਸੀ ਉਹ ਡੇਂਜਰਸ ਸੀ ਓਲਡ ਪੀਪਲ ਵਾਸਤੇ ਜੀ ਇਹ ਯੰਗ ਵਾਸਤੇ ਸੈਕਿੰਡ ਵੇਵ ਹਾਂ ਸੈਕਿੰਡ ਵੇਵ ਜਿਹੜੀ ਹੁਣ ਆਈ ਹੈ ਨਾ ਉਹ ਯੰਗ ਬੰਦਿਆਂ ਦੇ ਵਾਸਤੇ ਬੜੀ ਖਰਾਬ ਹੈਗੀ ਜੀ ਹੁਣ ਉਹੀ ਖੁਰਾਣਾ ਸਾਹਿਬ ਸੋਰੀ ਮੈਂ ਤੁਹਾਡੀ ਫਿਰ ਗੱਲ ਕੱਟਤੀ ਵੀ ਉਹੀ ਡਰ ਇਹ ਹੀ ਹੈ ਵੀ ਇੰਡੀਆ 'ਚੋਂ ਜਿਹੜੀ ਨਕਲੀ ਰਿਪੋਰਟਾਂ ਬਣਾ ਕੇ ਕੋਈ ਇਹੋ ਜਿਹਾ ਬੰਦਾ ਇੱਕ ਅੱਧਾ ਵੀ ਇੱਧਰ ਬਾਹਰਲੇ ਮੁਲਕਾਂ 'ਚ ਕਿਤੇ ਵੀ ਆ ਗਿਆ ਤਾਂ ਗਾਂਧੀ ਦਾ ਕੰਮ ਫੈਲ ਸਕਦਾ ਬਿਲਕੁਲ ਫੈਲ ਰਿਹਾ ਇਸ ਤਰ੍ਹਾਂ ਹੋਇਆ ਹੀ ਹੈ ਕਿਉਂਕਿ ਯੂਕੇ ਦਾ ਵੀ ਵੇਰੀਐਂਟ ਗਿਆ ਹੁਣ ਇੰਡੀਅਨ ਵੇਰੀਐਂਟ ਹੋ ਰਿਹਾ ਪਹਿਲੇ ਤੇ ਚਾਈਨਾ ਦਾ ਆਇਆ ਸੀ ਉਹ ਫਿਰ ਜਿਹੜਾ ਇੱਕ ਬੂਟਾ ਜਿਹਾ ਦੂਜੇ ਪਾਸੇ ਜਾ ਕੇ ਲਗਾਉਂਦੇ ਆ ਉਹਦੇ ਵਿੱਚ ਕਈ ਬਿਮਾਰੀਆਂ ਉੱਥੇ ਦੀ ਆ ਜਾਂਦੀਆਂ ਨੇ ਹਾਂਜੀ ਬਿਲਕੁਲ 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 ਤੇ ਹੁਣ ਜਿਹੜਾ ਤੀਜੀ ਵੇਵ ਆ ਰਹੀ ਹੈ ਉਹਦੇ 'ਚ ਸੋਚਿਆ ਜਾ ਰਿਹਾ ਉਹ ਬੱਚਿਆਂ ਨੂੰ ਪਏਗੀ ਜ਼ਿਆਦਾ ਹਾਏ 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 ਚਲੋ ਜੀ ਪਰਮਾਤਮਾ ਭਲੀ ਕਰੇ ਔਰ ਫਿਰ ਇਹਦੇ ਨਾਲ ਇੰਡੀਆ ਦੇ ਵਿੱਚ ਇੱਕ ਹੋਰ ਡਿਵੈਲਪਮੈਂਟ ਹੋ ਰਹੀ ਹੈ ਕਿ ਜਿਹੜੀ ਆ ਰਿਹਾ ਨਾ ਇਹਦੇ ਜਿਹਨਾਂ ਨੂੰ ਕੋਵਿਡ-19 ਹੋ ਰਿਹਾ ਉਹਨਾਂ ਦੇ ਅੱਖਾਂ ਤੇ ਵੀ ਇਫੈਕਟ ਪੈ ਰਿਹਾ ਅੱਖਾਂ ਤੇ ਅਸਰ ਪੈ ਰਿਹਾ ਫਲੈਟ ਬਲੈਕ ਫੰਗਸ ਕੋਈ ਨਾਮ ਦੀ ਬਿਮਾਰੀ ਨਾਲ ਕੰਦੇ ਅਟੈਚ ਹੋ ਰਹੀ ਹੈ ਹਾਂ ਮੈਂ ਉਹ ਸ਼ਾਰਟ ਕਰਤਾ ਨਾ ਅੱਖਾਂ ਚੰਨੇ ਹੋ ਰਹੇ ਨੇ
ਤੇ ਮੈਂ ਰਿਪੀਟ ਕਰਾਂਗਾ ਭਾਈ ਇਹ ਜ਼ਰੂਰ ਲਵਾਓ ਫਿਰ ਉਸ ਤੋਂ ਬਾਅਦ ਵੀ ਮਾਸਕ ਪਾ ਕੇ ਰੱਖੋ ਬਿਲਕੁਲ ਜੀ 6 ਫੁੱਟ ਦੀ ਦੂਰੀ ਔਰ ਸ਼ੇਰ ਨਾ ਬਣੋ ਬਿਲਕੁਲ ਜੀ ਬਿਲਕੁਲ ਬਹੁਤ ਮਿਹਰਬਾਨੀ ਜੀ ਖੁਰਾਣਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਅਵੇਅਰ ਕਰਨ ਲਈ ਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਜੀ ਚਲੋ ਠੀਕ ਹੈ ਜੀ ਠੀਕ ਹੈ ਚਲੋ ਬੜੀ ਚੰਗੀ ਗੱਲ ਹੈ ਅਤੇ ਅੱਛਾ ਬਾਬਾ ਬੁੱਲੇ ਸ਼ਾਹ ਦੀਆਂ ਕਾਫੀਆਂ ਬਹੁਤ ਮਸ਼ਹੂਰ ਸੀ ਕਾਫੀ ਗੱਲਾਂ ਬਹੁਤ ਜ਼ਿਆਦਾ ਬਹੁਤ ਸੁਣਿਆ ਬਹੁਤ ਸੋਹਣਾ ਬਹੁਤ ਸੋਹਣਾ ਸੀ ਅਤੇ ਉਹਨਾਂ ਦੇ ਬਾਰੇ ਮਤਲਬ ਕਿ ਉਹਨਾਂ ਨੂੰ ਰੱਬ ਨੂੰ ਮਿਲਣ ਦੀ ਚਾਹਨਾ ਸੀ ਨਾ ਹਾਂਜੀ ਹਾਂਜੀ ਉਹਨਾਂ ਦਾ ਇਸ਼ਕ ਜਿਹੜਾ ਹੋਰ ਹਾਂਜੀ ਬਹੁਤ ਸੋਹਣਾ ਲੱਗਾ ਹਾਂਜੀ ਚਲੋ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਅਤੇ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਸਤਸੁੰਦਰ ਸਿੰਘ ਜੀ ਹਾਂ ਜੀ ਸਰਦਾਰ ਜਗਤਾਰ ਸਿੰਘ ਜੱਗੀ ਜੀ ਕੀ ਹਾਲ ਚਾਲ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਅਤੇ ਬਾਬਾ ਬੁੱਲੇ ਸ਼ਾਹ ਜੀ ਗੱਲ ਚੱਲਦੀ ਕਿਤੇ ਫਿਰ ਕਾਫੀ ਰਿਸ਼ਤੇਦਾਰ ਇਹਨਾਂ ਦੇ ਔਖੇ ਹੋਏ ਸੀ ਸਮਝਾਉਣ ਸਮਝਾਉਣ ਵੀ ਆ ਜਿਹੜਾ ਉਹਨਾਂ ਨੇ ਲਿਖਿਆ ਵੀ ਆ ਸਮਝਾਉਣ ਆਈਆਂ ਭੈਣਾਂ ਅਤੇ ਭਰਜਾਈਆਂ ਸਾਰੀਆਂ ਇੱਦਾਂ ਦਾ ਕੁਛ ਹਾਂ ਜੀ ਬਾਬੇ ਬੁੱਲੇ ਸ਼ਾਹ ਦੀਆਂ ਤਾਂ ਕਿਆ ਬਾਤਾਂ ਜੀ ਆ ਬਾਬਾ ਜਿਹੜਾ ਗਾਉਂਦਾ ਉਹ ਵੀ ਤੂੰਬੇ ਵਾਲਾ ਵੀਰੀਆਂ ਵੀ ਕਿਆ ਬਾਤਾਂ ਜੀ ਸਾਈਂ ਜ਼ਹੂਰ ਸਾਹਿਬ ਜਹੂਰ ਸਾਹਿਬ ਦੇ ਤਾਂ ਮਹਾਰਾਜ ਉਹ ਤੂੰਬੇ ਨੂੰ ਪਤਾ ਨਹੀਂ ਡੋਰੀਆਂ ਡਾਰੀਆਂ ਬਹੁਤ ਬੰਨੀਆਂ ਦੇਖੋ ਉਹਨਾਂ ਦਾ ਆਪਣਾ ਸਟਾਈਲ ਆ ਜੀ ਔਰ ਮਸਤ ਬੰਦੇ ਨੇ ਦੇਖ ਲਓ ਕਿੱਦਾਂ ਇੱਦਾਂ ਦੇ ਗਾਣੇ ਅਸਲ ਹੁੰਦੇ ਅੱਜ ਕੱਲ੍ਹ ਤਾਂ ਐਵੇਂ ਪਾਈ ਜਾਂਦੇ ਆ ਜੀ ਉਹ ਸ਼ੋਰ ਸ਼ਾਰ ਜਿਹਾ ਪਾਈ ਜਾਂਦੇ ਅਸਲ ਗਾਣੇ ਤਾਂ ਇਹੀ ਹੈ ਜੀ ਬਿਲਕੁਲ ਜੀ ਬਿਲਕੁਲ ਬਾਕੀ ਟਾਈਮ ਹੁੰਦਾ ਜੀ ਹਰ ਚੀਜ਼ ਦਾ ਅੱਜ ਅਸੀਂ ਕਿਹਾ ਚਲੋ ਯਾਦ ਕਰੀਏ ਕਾਫੀ ਦੇਰ ਹੋ ਗਈ ਇਹਨਾਂ ਦਾ ਜ਼ਿਕਰ ਕੀਤਾ ਸੀਗਾ ਅਸੀਂ ਕਲਾਕਾਰਾਂ ਨੂੰ ਤਾਂ ਯਾਦ ਕਰਦੇ ਰਹੀਦਾ ਚਲੋ ਨਾਲ ਨਾਲ ਇਹ ਵੀ ਸਾਡੀ ਸਾਡੀ ਪੰਜਾਬੀ ਬੋਲੀ ਦੇ ਥੰਮ ਨੇ ਜੀ ਇਹ ਵੀ ਬਿਲਕੁਲ ਬਿਲਕੁਲ ਜੀ ਹਾਂਜੀ ਤੇ ਇੱਧਰੋਂ ਇੱਕ ਗਿਆ ਆਪਣਾ ਸ਼ਹਿਰ ਉਹਦੇ ਬਾਰੇ ਮੈਂ ਦੋ ਗੱਲਾਂ ਕਰਦਾ ਜੀ ਬਾਬੂ ਹੈ ਰਾਜਬਲੀ ਜੀ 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 ਬਿਲਕੁਲ ਕਹਿੰਦੇ ਕਿੱਥੇ ਜਾ ਕੇ ਬੈਠੇ ਅਸੀਂ ਸਨ 47 ਦੇਸ਼ ਚੋਂ ਉਜਾੜੇ ਸੀ ਅੰਨ ਜਲ ਲੈ ਗਿਆ ਖਿੱਚ ਕੇ ਉਕਾੜੇ ਜੀ ਉਕਾੜੇ ਰਹੇ ਸਨ 47 ਦੇਸ਼ ਚੋਂ ਉਜਾੜੇ ਸੀ ਅੰਨ ਜਲ ਲੈ ਗਿਆ ਖਿੱਚ ਕੇ ਉਕਾੜੇ ਜੀ ਬੱਤੀ ਚੱਕ ਮਿਲ ਗਿਆ ਟਿਕਾਣਾ 6 ਏਕੜ ਹੈ ਮਿਲ ਗਏ ਜ਼ਮੀਨ ਉੱਥੇ 40 ਏਕੜ ਹੈ ਦਰਿਆ ਦੇ ਸਾਹਮਣੇ ਜਲਾਲਾ ਦੇ ਜਿੱਥੇ ਬਾਹਲੇ ਖੇਤ ਸਨ ਧਾਨ ਤੇ ਕੁਮਾਰ ਦੇ ਜੀ ਲੱਗੇ ਨਾ ਕਿਸੇ ਦਾ ਦਿਲ ਪਰਦੇਸ ਜਾ ਹੋ ਗਈ 60 ਏਕੜ ਅਲਾੜ ਦੇਸ਼ ਆ ਊ ਤਾਂ ਸਾਡੀ ਪਿੰਡ ਮਾਲਕੀ ਦੀ ਪੈਲੀ ਸੀ ਕੁਝ ਮੋਹਕਮ ਜ਼ਮੀਨ ਲੈ ਲਈ ਸੀ ਹੋਰ ਇੱਥੇ ਟਿੱਬੀ ਵੀ ਖਰੀਦੀ ਧਰਤੀ ਕੇ ਬੰਗਲਾ ਰਹਿਸ਼ ਕਰਤੀ ਪੁੱਤ ਖਾਂ ਅਦਾਲਤ ਵਡਾਈ ਕਰਦਾ ਬਾਹੀ ਨੂੰ ਘੁਕਾਵੇ ਆਕਲ ਖਾਂ ਪੜਦਾ ਤੀਜਾ ਕਾਕਾ ਸ਼ੇਰ ਖਾਂ ਲਾਹੌਰ ਪੜਦਾ ਨਰਮ ਸੁਭਾਦਨਾ ਕਿਸੇ ਸੇ ਲੜਦਾ ਭਾਰੀਆਂ ਜ਼ਕੀਰਾਂ ਤੇ ਉੱਤਮ ਜਾਤੀਆਂ ਦੋਵੇਂ ਤੀਆਂ ਝੋਲੀ ਭੈਣ ਦੀ ਪਾਤੀਆਂ ਕਾਕਿਆਂ ਦੀ ਮਾਂ ਤੇ ਮੈਂ ਬੱਤੀ 'ਚ ਰਹਿੰਦੇ ਹਾਂ ਪੈਨਸ਼ਨ ਮਿਲਦੀ ਬਹਾਰਾਂ ਲੈਂਦੇ ਹਾਂ ਕਾਕਿਆਂ ਦੀ ਮਾਂ ਤੇ ਮੈਂ ਬੱਤੀ 'ਚ ਰਹਿੰਦੇ ਹਾਂ ਪੈਨਸ਼ਨ ਮਿਲਦੀ ਬਹਾਰਾਂ ਲੈਂਦੇ ਬਿਲਕੁਲ ਸ਼ੇਰ ਖਾਂ ਦੀ ਇੱਕ ਵਾਰੀ ਦਿਖਾਈ ਸੀ ਮੈਂ ਇੰਟਰਵਿਊ ਨਾਲ ਦੱਸਦੇ ਨੇ ਬਾਬੂ ਰਾਜਲ ਭਾਈ ਸਾਹਿਬ ਬਾਰੇ ਮੈਂ ਦਿਖਾਇਆ ਸੀ ਇੱਥੇ ਚਲੋ ਹਾਂਜੀ ਹਾਂਜੀ ਮਿਹਰਬਾਨੀ ਤੁਹਾਡੀ ਬਹੁਤ ਜੀ ਧੰਨਵਾਦ ਧੰਨਵਾਦ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਆਉਂਦੇ ਰਹੋ ਜੀ ਸਾਹਿਬ ਮਨਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਗੁਰਤਾਰ ਸਿੰਘ ਜੀ ਕੀ ਹਾਲ ਚਾਲ ਹੈ ਜੀ ਠੀਕ ਹੈ ਠੀਕ ਹੈ ਪਹਿਲੀ ਗੱਲ ਤਾਂ ਮੈਂ ਅਵੇਅਰ ਕਰਨਾ ਚਾਹੁੰਦਾ ਜਿੰਨੇ ਆਪਣੇ ਬਾਹਰ ਦੇ ਬੰਦੇ ਪਿੰਡਾਂ 'ਚ ਉਹਨਾਂ ਦੇ ਰਿਲੇਟਿਵ ਆ ਉਹਨਾਂ ਨੂੰ ਇਹ ਕਹਿ ਦੇਣ ਵੀ ਕਰੋਨਾ ਤੋਂ ਹੁਣ ਬਚ ਕੇ ਰਹੋ ਬਿਲਕੁਲ ਜੀ ਹੁਣ ਪਿੰਡਾਂ ਦੇ ਵਿੱਚ ਜਿਹੜੀ ਵੇਵ ਆਈ ਹੈ ਨਾ ਜੀ ਪਿੰਡਾਂ 'ਚ ਉਹ ਪਿੰਡਾਂ 'ਚ ਨਹੀਂ ਤਾਂ ਆਪਾਂ ਪਹਿਲਾਂ ਇਹੀ ਗੱਲ ਕਰਦੇ ਹੁੰਦੇ ਜਿੱਥੇ ਜਿੱਥੇ ਆਪਾਂ ਕਹਿੰਦੇ ਸੀ ਵੀ ਨਹੀਂ ਨਹੀਂ ਇੱਥੇ ਕੁਛ ਨਹੀਂ ਹੈ ਉੱਥੇ ਹੁਣ ਸਭ ਤੋਂ ਜ਼ਿਆਦਾ ਇਹਦਾ ਪ੍ਰਭਾਵ ਪੈ ਰਿਹਾ ਉਹ ਇੱਦਾਂ ਹੋਈ ਹੈ ਨਾ ਸਾਡੇ ਪਿੰਡ ਵੀ ਇੱਕ ਦੋ ਬੰਦੇ ਨੂੰ ਇੱਦਾਂ ਹੋਇਆ ਇੱਕ ਬੰਦੇ ਸਾਹ ਜਿਹਾ ਰੁਕਿਆ ਉਹ ਨਾਲ ਦੇ ਥੋੜ੍ਹੀ ਜਿਹਾ ਅੱਗੇ ਲੈ ਗਿਆ ਉੱਥੇ ਸਾਹ ਰੁਕਿਆ ਚਾਰ ਪੰਜ ਜਾਣੇ ਸੀਗੇ ਉਹ ਕਹਾਂ ਉਹਨੇ ਕਿਹਾ ਵੀ ਜਿਹੜਾ ਉਹਨੇ ਕਰੋਨਾ ਟੈਸਟ ਵੀ ਨਹੀਂ ਕੀਤਾ ਕਹਿੰਦਾ ਜਲੰਧਰ ਲੈ ਜਾ ਅੱਛਾ ਚਲੋ ਉਹਦੀ ਡੈਥ ਹੋਈ ਜਿਹੜੀ ਉਹ ਬਾਅਦ 7-8 ਜਾਣੇ ਹੋਣ ਕਰੋਨਾ 'ਚ ਹੁਣ ਕੋਟੀ ਹੋਏ ਬੈਠੇ ਆ ਘਰ ਕੋਈ ਜਿੱਦਾਂ ਬੁਰੇ ਹਾਲ ਹੈ ਮੌਕੇ ਦੇ ਬਹੁਤ ਜ਼ਰੂਰੀ ਹੈ ਜੀ ਬਚਾਅ ਬਹੁਤ ਜ਼ਰੂਰੀ ਬਚਾਅ ਪਟਾ ਖਾਣਾ ਖੁਣਾ ਖਾਧਾ ਕਿਸੇ ਨੇ ਮਾਸਕ ਨੀ ਲਾਈ ਉਸ ਕੀ
ਸਾਰੇ 2 ਹਫ਼ਤੇ ਹੋ ਗਿਆ ਘਰੇ ਬੈਠੇ ਆ ਕੁਆਰੰਟਾਈਨ। ਨਹੀਂ ਚਲੋ ਵੈਕਸੀਨ ਬਹੁਤ ਜ਼ਰੂਰੀ ਲਵਾਉਣੀ ਅਸੀਂ ਹੱਥ ਬੰਨ੍ਹ ਕੇ। ਹਾਂਜੀ ਬਹੁਤ ਜ਼ਰੂਰੀ ਆ, ਹਲੇ ਵੀ ਜੇ ਲੋਕੀ ਆ ਵੀ ਟਾਲ ਜਾਣ ਤਾਂ ਆਪਣਾ ਬਚਾਅ ਸਖਾ ਕਰ ਸਕਦੇ ਆ। ਜੀ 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 ਬਾਕੀ ਜੇ ਕਹਿਣ ਵੀ ਗੱਲ ਹੀ ਕਰਨੀ ਹੈ ਇਹਦਾ ਹੋਰ ਕੋਈ ਨਾ ਹੈ। ਬਿਲਕੁਲ ਜੀ ਬਿਲਕੁਲ, ਚਲੋ ਬਹੁਤ ਮਿਹਰਬਾਨੀ ਮਨਜੀਤ ਸਿੰਘ ਜੀ, ਜ਼ਰੂਰ ਚੰਗੀ ਗੱਲ ਹੈ, ਅਵੇਅਰ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੀ। ਅਤੇ ਸੋ ਇਹੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਭਾਰਤ ਦੇ ਵਿੱਚ ਅਸੀਂ ਪੂਰੀ ਗੱਲ ਕਰਦੇ ਵੀ ਜਿੱਥੇ ਵੀ ਕੋਈ ਰਿਸ਼ਤੇਦਾਰ ਹੈਗੇ ਨੇ ਜ਼ਰੂਰ ਸਭ ਨੂੰ ਅਵੇਅਰ ਕਰੋ, ਸਭ ਨੂੰ ਧਿਆਨ ਰੱਖੋ। ਮੈਂ ਤਾਂ ਜਿੱਥੇ ਵੀ ਗੱਲ ਕਰਦੇ ਸਭ ਤੋਂ ਪਹਿਲਾ ਸਵਾਲ ਇਹੀ ਹੁੰਦਾ ਵੀ ਧਿਆਨ ਰੱਖੋ ਅਤੇ ਕਿਵੇਂ ਧਿਆਨ ਆਪਣਾ ਰੱਖ ਰਹੇ ਹੋ ਜੀ। ਸਤਿ ਸ਼੍ਰੀ ਅਕਾਲ ਜੀ, ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਸਵਾਗਤ ਹੈ ਜੀ। ਹਾਂਜੀ ਸਤਿ ਸ਼੍ਰੀ ਅਕਾਲ ਸਰਦਾਰ ਜਗਤਾਰ ਸਿੰਘ ਜੀ ਅਤੇ ਸਾਰੇ ਭੈਣਾਂ ਭਰਾਵਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਜੀ। ਬਾਬੇ ਬੁੱਲੇ ਸ਼ਾਹ ਦੀ ਗੱਲ ਮੈਂ ਬਾਅਦ 'ਚ ਕਰੂੰਗਾ ਥੋੜ੍ਹੀ ਜਿਹੀ। ਮੈਂ ਵੀ ਇਹੀ ਕਹਿਣ ਲੱਗਾ ਸੀਗਾ, ਤੁਹਾਡੇ ਕੋਵਿਡ ਵੈਕਸੀਨ ਦੀ ਕੀ ਪੋਜੀਸ਼ਨ ਹੈ ਜੀ? ਪਤਾ ਲੱਗਿਆ ਸੀ ਪਹਿਲਾਂ ਸ਼ੋਰਟੇਜ ਸੀ, ਹੁਣ ਸ਼ਾਇਦ ਫਿਰ ਕਾਫੀ ਵਧੀਆ ਤੇਜ਼ ਹੋ ਗਈ ਸਪੀਡ ਕਹਿੰਦੇ। ਹੁਣ ਤਾਂ ਜੀ ਧੜਾ ਧੜ ਆ ਰਹੀ ਹੈ ਵੈਕਸੀਜਨ, ਔਰ ਧੜਾ ਧੜ ਲੱਗ ਵੀ ਰਹੀ ਆ, ਬੜੇ ਤੇਜ਼ ਸਪੀਡ ਦੇ ਨਾਲ ਲੱਗ ਰਹੀ ਆ। ਤੇ ਮਾਰਚ ਸੋਰੀ ਮਈ 31 ਤੱਕ ਇਹਨਾਂ ਦਾ ਹੈਗਾ ਨਿਸ਼ਾਨਾ ਵੀ 40 ਸਾਲ ਦੇ ਉੱਤੇ ਤਬ ਦੇ। ਹੁਣ ਤਾਂ ਮਤਲਬ ਉਸ ਤੋਂ ਥੱਲੇ ਵੀ 20 ਸਾਲ ਤੋਂ ਉੱਤੇ ਵੀ ਲਾਈ ਜਾ ਰਹੇ ਨੇ ਮੇਰੀ ਫੈਮਿਲੀ ਦੇ ਵਿੱਚ, ਸਾਰਿਆਂ ਨੂੰ ਇਸ ਵੀਕਐਂਡ ਤੇ ਲੱਗ ਜਾਣੀ ਆ। ਅੱਛਾ ਜੀ, ਤੇ ਬਹੁਤ ਜ਼ਿਆਦਾ ਸਪੀਡ ਫੜੀ ਹੋਈ ਆ, ਸਾਡੇ ਕੇਸ ਵੀ ਕਾਫੀ ਥੱਲੇ ਆ ਰਹੇ ਆ। ਹਾਂਜੀ, ਹੁਣ ਮੈਂ ਗੱਲ ਕਰਨੀ ਚਾਹੁੰਦਾ ਸੀ ਜਿਹੜੀ ਮੈਂ ਜੁਲਾਈ 7 ਨੂੰ ਪੂਰੀ ਨਹੀਂ ਸੀ ਕਰ ਸਕਿਆ ਟਾਈਮ ਦੀ ਵਜ੍ਹਾ ਕਰਕੇ। ਜੁਲਾਈ 7 ਮਈ 7 ਮੇਰੇ ਖਿਆਲ, ਸੋਰੀ ਹਾਂਜੀ ਮਈ 7 ਤੇ ਉਹ ਆਪਣੇ ਜਿਹੜੀ ਮਦਰ ਡੇ ਸੀ। ਹਾਂਜੀ ਕੋਈ ਨਹੀਂ, ਮੈਂ ਜਨਰਲ ਹਰੀ ਸਿੰਘ ਲੜੂਆ ਉਹਨਾਂ ਦੀ ਗੱਲ ਕਰਨੀ ਚਾਹੁੰਦਾ। ਹਾਂਜੀ ਹਾਂਜੀ ਜ਼ਰੂਰ ਕਰੋ। ਉਹਨਾਂ ਨੂੰ 4-5 ਸਾਲ ਲੰਘ ਗਏ ਜੰਗਾਂ ਯੁੱਧਾਂ ਦੇ ਵਿੱਚ ਬੀਤ ਗਏ ਉਹਨਾਂ ਦਾ ਟਾਈਮ। ਉਹਨਾਂ ਦੀ ਮਾਂ ਨੇ ਕਈ ਸੁਨੇਹ ਭੇਜੇ ਮਾਤਾ ਧਰਮ ਕੌਰ ਨੇ ਕਿ ਆ ਕੇ ਮੈਨੂੰ ਮਿਲ ਜਾ, ਹਰੀ ਤੂੰ ਆ ਕੇ ਮੈਨੂੰ ਮਿਲ ਜਾ। ਤੇ ਉਹ ਜਵਾਬ ਦੇਂਦੇ ਸੀ ਮੈਂ ਆਊਂਗਾ, ਪਰ ਜਾ ਨਹੀਂ ਹੋਇਆ। ਤੇ ਫਿਰ ਉਹਨੇ ਕਿਹਾ ਜਿਹੜੀਆਂ ਮਾਵਾਂ ਬਹਾਨਾ ਲਾਉਂਦੀਆਂ ਨੇ ਵੀ ਤੇਰੀ ਮਾਂ ਬੜੀ ਬਿਮਾਰ ਆ, ਹੁਣ ਤਾਂ ਤੂੰ ਆ ਕੇ ਮਿਲ ਜਾ। ਤੇ ਫਿਰ ਇਹ ਆਪਣੇ 10-15 ਸਿਪਾਹੀ ਨਾਲ ਲੈ ਕੇ ਇੱਕ ਥੈਲੀ ਦੇ ਵਿੱਚ, ਵੱਡੀ ਸਾਰੀ ਥੈਲੀ ਦੇ ਵਿੱਚ ਸੋਨੇ ਦੀਆਂ ਮੋਹਰਾਂ ਭਰ ਕੇ ਲੈ ਗਏ ਜੀ। ਤੇ ਉਹ ਲੈ ਕੇ ਗਏ ਤਾਂ ਫਿਰ ਅੱਗੇ ਮਾਂ ਤਾਂ ਬੈਠੀ ਸੀ ਬੜੇ ਆਰਾਮ ਨਾਲ, ਤੇ ਉਹ ਬੜੇ ਖੁਸ਼ ਹੋਏ ਦੇਖ ਕੇ ਵੀ ਮੇਰੀ ਮਾਂ ਤਾਂ ਸਹੀ ਸਲਾਮਤ ਆ, ਇਹ ਮੈਨੂੰ ਬੁਲਾਉਣ ਦਾ ਹੀ ਬਹਾਨਾ ਬਣਾਇਆ ਸੀ। ਅੱਛਾ, ਉਹ ਜਾ ਕੇ ਆਪਣੀ ਮਾਂ ਨੂੰ ਉਹਨਾਂ ਨੇ ਥੈਲੀ ਜਿਹੜੀ ਸੀ ਸੋਨੇ ਦੀ ਉਹ ਫੜਾਈ। ਮਾਂ ਨੇ ਉੱਠੀ, ਉੱਠ ਕੇ ਚੱਕ ਕੇ ਉਹ ਥੈਲੀ ਸੋਨੇ ਦੇ ਮੋਹਰਾਂ ਵਾਲੀ ਚੱਕ ਕੇ ਗਲੀ ਤੋਂ ਬਾਹਰ ਮਾਰੀ। ਅੱਛਾ ਜੀ, ਕਹਿੰਦੀ ਤੂੰ ਅੱਜ ਮਾਂ ਦੇ ਪਿਆਰ ਦਾ ਇਹ ਮੁੱਲ ਤਾਰਦਾ, ਚੰਦ ਛਿੱਲੜ ਜਿਹੜੇ ਤੂੰ ਲੈ ਕੇ ਆਇਆ, ਛੋਟਾ ਹੁੰਦਾ ਸੀ ਜਦੋਂ ਤੂੰ ਮੇਰਾ ਸੱਜਾ ਪਾਸਾ ਗਿੱਲਾ ਕਰ ਦਿੰਦਾ ਸੀ ਮੈਂ ਖੱਬੇ ਪਾਸੇ ਪਾ ਲੈਂਦੀ ਸੀ, ਖੱਬਾ ਪਾਸਾ ਗਿੱਲਾ ਕਰ ਦਿੰਦਾ ਸੀ ਮੈਂ ਛਾਤੀ ਦੇ ਚੁੱਕੇ ਤੇ ਰੁੱਤੇ ਪਾ ਲੈਂਦੀ ਸੀ, ਅੱਜ ਤੂੰ ਮੈਨੂੰ ਇਹ ਮੁੱਲ ਦਿੱਤਾ। ਤੇ ਜਿਹੜੇ ਹਰੀ ਸਿੰਘ ਲੜੂਏ ਨੇ ਆਪਣੀ ਮਾਂ ਨੂੰ ਚੁੱਕ ਕੇ ਆਪਣੀ ਬੁਖਲ ਦੇ ਵਿੱਚ ਲੈ ਲਿਆ, ਘੁੱਟ ਕੇ ਪਿਆਰ ਕੀਤਾ। ਤੇ ਉਹ ਜਿਹੜੇ ਸਿਪਾਹੀ ਸੀ ਉਹ ਵੀ ਮੂੰਹ ਦੇ ਵਿੱਚ ਮੁਸਕਰਾਉਂਦੇ ਸੀ, ਖੁਸ਼ ਹੋ ਰਹੇ ਸੀ ਤੇ ਮਾਂ ਦਾ ਪਿਆਰ ਇਹ ਹੁੰਦਾ। ਮੇਰੇ ਕਹਿੰਦਾ ਕਹਿੰਦੀ ਇਹ ਚੰਦ ਜਿਹੜੀਆਂ ਮੋਹਰਾਂ ਨੇ ਨਾ ਇਹ ਤੇਰੇ ਮੇਰੇ ਪਿਆਰ ਦਾ ਮੁੱਲ ਨੀ ਹੈਗੀਆਂ, ਤੂੰ ਮੈਨੂੰ ਅੱਜ ਆ ਗਿਆ ਮੇਰੇ ਕਾਲਜੇ ਚ ਠੰਡ ਪੈ ਗਈ ਆ। ਬਿਲਕੁਲ, ਤੇ ਦੂਜਿਆਂ ਨੂੰ ਵੀ ਸਿਰ ਤੇ ਹੱਥ ਫੇਰਿਆ, ਪਿਆਰ ਦਿੱਤਾ ਉਹਨਾਂ ਨੂੰ, ਜਾਓ ਕਹਿੰਦੀ ਪੁੱਤ ਤੁਸੀਂ ਵੀ ਆਪਣੀਆਂ ਮਾਵਾਂ ਨੂੰ ਮਿਲ ਕੇ ਆਓ। ਕਹਿੰਦੇ ਹਾਂ ਮਾਤਾ ਜੀ ਅਸੀਂ ਜ਼ਰੂਰ ਜਾਵਾਂਗੇ। ਤੇ ਗਲੀ ਮੁਹੱਲੇ ਵਾਲਿਆਂ ਨੇ ਸਾਰਿਆਂ ਨੇ ਗੁਜਰਾਂ ਵਾਲੇ ਵਿੱਚ ਉਹਨਾਂ ਨੇ ਬੜੀ ਸੇਵਾ ਕੀਤੀ ਤੇ ਬਹੁਤ ਖੁਸ਼ ਹੋਏ ਸਰਦਾਰ ਸਾਹਿਬ ਨੂੰ ਦੇਖ ਕੇ। ਬਿਲਕੁਲ ਜੀ ਬਿਲਕੁਲ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਕਈ ਤਾਂ ਚਲੋ ਕਰਦੇ ਨੇ ਸਤਿਕਾਰ, ਕਈਆਂ ਨੂੰ ਇਹੀ ਲੱਗਦਾ ਵੀ ਅਸੀਂ ਹੁਣ ਮਾਂ ਨੂੰ ਆਹ ਦੇ ਦਿੱਤਾ ਅਤੇ ਆਹ ਦੇ ਦਿੱਤਾ ਅਤੇ ਅਸੀਂ ਚਲੋ ਘਰ ਦੀ ਕਿਸ਼ਤ ਦੇ ਦਿੱਤੀ ਅਤੇ ਇਹੀ ਸਾਡਾ ਇਹਦੂ ਵੱਧ ਹੁਣ ਕੀ ਹੋਰ ਬਣਦਾ, ਪਰ ਜੋ ਅਸਲ ਬਣਦਾ ਉਹ ਉਹਦੀ ਜ਼ਰੂਰਤ ਹੈਗੀ ਆ। ਤਾਂ ਜੀ ਇਹ ਤਾਂ ਫਾਰਮੈਲਿਟੀਆਂ ਬਣਾਈਆਂ ਹੋਈਆਂ ਨੇ, ਮਾਂ ਦਾ ਪਿਆਰ ਤਾਂ ਹਰ ਵੇਲੇ 12-30 ਦਿਨ ਹੁੰਦਾ ਜੀ। ਉਹ ਮੇਰੇ ਕੰਮ ਤੇ ਇੱਕ ਗੋਰਾ ਸੀ, ਕਹਿੰਦਾ ਅੱਜ ਮਦਰ ਡੇ ਆ ਫੁੱਲਾਂ ਦਾ, ਕਹਿੰਦਾ ਮੈਂ ਗੁਲਦਸਤਾ ਬੰਚ ਕਹਿੰਦਾ ਖਰੀਦਿਆ ਮੈਂ ਆਪਣੀ ਮਾਂ ਦੇਣ ਜਾਣਾ। ਤੂੰ ਕਿੰਨੇ ਜਾ ਤੇਰੇ ਪਾਸ ਜਾ ਰਿਹਾ? ਕਹਿੰਦਾ ਮੈਂ ਸਾਲ ਬਾਅਦ ਜਾ ਰਿਹਾ। ਮੈਂ ਕਿਹਾ ਮੇਰੀ ਮਾਂ ਮੇਰੇ ਨਾਲ ਰਹਿੰਦੀ ਆ, ਪਿਛਲੇ ਮਦਰਡੇ ਤੇ ਗਿਆ ਸੀ ਤੇ ਹੁਣ ਜਾ ਰਿਹਾ ਸਾਲ ਬਾਅਦ। ਹਾਂਜੀ, ਕਈ ਤਾਂ ਬਾਹਰੋਂ ਫੁੱਲ ਭੇਜ ਦਿੰਦੇ ਨੇ, ਇਹ ਵੀ ਨਾਲ ਦੇਖੋ ਤੁਸੀਂ।
ਪਰ ਕਈ ਮਾਵਾਂ ਫਿਰ ਉਹਨੇ 'ਚ ਵੀ ਖੁਸ਼ ਨੇ ਵੀ ਚੱਲ ਸਾਨੂੰ ਅੱਜ ਦੇ ਦਿਨ ਯਾਦ ਕੀਤਾ ਪੁੱਤਾਂ ਨੇ ਕੀਤਾ ਤਾਂ ਸਹੀ ਬਾਬਾ ਬੁੱਲੇ ਸ਼ਾਹ ਬਹੁਤ ਮਹਾਨ ਲਿਖਾਰੀ ਸੀ ਮੇਰੇ ਕੋਲ ਤਾਂ ਪੂਰੀ ਕਿਤਾਬ ਹੈ ਇਹਨਾਂ ਦੀ ਪਈ ਜੀ ਜ਼ਰੂਰ ਸਾਂਝਾ ਕਰੋ ਜੀ ਕੁਛ ਇਹਨਾਂ ਦੀ ਜਾਣਕਾਰੀ ਜਿਹੜੀ ਇਹਨਾਂ ਬਾਰੇ ਹੈਗੀ ਹੈ ਇੱਕ ਤਾਂ ਮੈਂ ਜਿਹੜੀ ਪੜ੍ਹ ਰਿਹਾ ਸੀ ਕਿਤੇ ਇੱਕ ਚੁੱਪ ਸੌ ਸੁੱਖ ਦਾ ਇਹਨਾਂ ਨੇ ਦੱਸਿਆ ਸੀ ਗੱਲ ਕਿਤੇ ਦੱਸੀ ਸੀ ਤੁਸੀਂ ਆਪਣੀ ਸਾਂਝੀ ਕਰੋ ਮੈਂ ਤਾਂ ਫੇਰ ਕਰ ਲੂੰ ਚਲੋ ਜੀ ਹਾਂ ਜੀ ਇਹ ਤਾਂ ਗੁਰਬਾਣੀ ਦੇ ਵਿੱਚ ਹੀ ਆਉਂਦਾ ਗੁਰੂ ਨਾਨਕ ਸਾਹਿਬ ਨੇ ਕਿਹਾ ਬਹੁਤਾ ਬੋਲੇ ਜੱਖੜ ਹੋਏ ਬਿਨ ਜਾਣੇ ਸਭ ਕੋਏ ਤੇ ਇਹ ਬਹੁਤੇ ਬੋਲਣ ਦਾ ਨਾਲ ਨਹੀਂ ਹੁੰਦਾ ਇਹ ਤਾਂ ਕਈ ਵਾਰੀ ਤੁਹਾਡਾ ਅੱਖਾਂ ਦਾ ਇਸ਼ਾਰਾ ਸਭ ਕੁਛ ਸਮਝਾ ਦਿੰਦਾ ਹੁੰਦਾ ਬਿਲਕੁਲ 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 ਮਿੱਠਤ ਨੀਵੀ ਨਾਨਕਾ ਗੁਣ ਵਡਿਆਈਆਂ ਤੱਤ ਤੇ ਇਹ ਸਾਰੀਆਂ ਜਿਹੜੀ ਤੁਹਾਡੀ ਜ਼ਬਾਨ ਆ ਇਹ ਮਿਠਾਸ ਦੇ ਨਾਲ ਹੀ ਹੁੰਦੀ ਆ ਇਹਦੇ ਨਾਲ ਤੁਸੀਂ ਕੋਈ ਸਿਰ ਪੜਵਾ ਲਓ ਇਹਦੇ ਨਾਲ ਤੁਸੀਂ ਇੱਜ਼ਤ ਕਰਵਾ ਲਓ ਜੋ ਮਰਜ਼ੀ ਕਰਵਾ ਕੋਈ ਲਾਈਨਾਂ ਯਾਦ ਨੇ ਬਾਬਾ ਬੁੱਲੇ ਸ਼ਾਹ ਜੀ ਦੀਆਂ ਵਧੀਆ ਕੋਈ ਜਿੱਦਾਂ ਕੋਈ ਤੁਹਾਡੇ ਦਿਮਾਗ ਕਹਿੰਦਾ ਬਾਬਾ ਬੁੱਲੇ ਸ਼ਾਹ ਕਹਿੰਦਾ ਨਾ ਰੱਬ ਮਿਲਦਾ ਮੰਦਰੀ ਨਾ ਮਿਲਦਾ ਮਸੀਤੀ ਨਾ ਰੱਬ ਮਿਲਦਾ ਨਾਤਿਆਂ ਧੋਤਿਆਂ ਨਾ ਰੱਬ ਮਿਲਦਾ ਨਾਤਿਆਂ ਧੋਤਿਆਂ ਰੱਬ ਮਿਲਦਾ ਉਹਨਾਂ ਨੂੰ ਬਾਕੀ ਇਸ਼ਕ ਦੀ ਨਵੀਂ ਨਵੀਂ ਬਹਾਰ ਨਾ ਮੈਂ ਇਸ਼ਕ ਦੀ ਨਵੀਂ ਨਵੀਂ ਬਹਾਰ ਰਾਂਝਣ ਨਾ ਮੈਂ ਰਮਜ ਇਸ਼ਕ ਦੀ ਪਾਈ ਮੈਂ ਨਾ ਤੁੱਤੀ ਮਾਰ ਗਵਾਈ ਅੰਦਰ ਬਾਹਰ ਹੋਈ ਸਫਾਈ ਜਿੱਤ ਵੱਲ ਦੇਖਾਂ ਯਾਰੋ ਯਾਰ ਇਸ਼ਕ ਦੀ ਨਵੀਓ ਨਵੀਂ ਬਹਾਰ ਹੀਰ ਰਾਂਝੇ ਦੇ ਹੋ ਗਏ ਮਹਿਲੇ ਰਾਂਝਾ ਯਾਰ ਬਗਲ ਦੇ ਵਿੱਚ ਖੇਡੇ ਮੈਨੂੰ ਸੁਧਬੁਦ ਰਹੀ ਨਸਾਰ ਉਹਨੂੰ ਸੁਧਬ ਰਹੀ ਨਸਾਰ ਇਸ਼ਕ ਦੀ ਨਵੀਓ ਨਵੀਂ ਬਹਾਰ ਇਸ਼ਕ ਦੀ ਨਵੀਓ ਨਵੀਂ ਬਹਾਰ ਕਿਉਂਕਿ ਜਿਹੜਾ ਪਰਮਾਤਮਾ ਦਾ ਇਸ਼ਕ ਆ ਨਾ ਜਿੰਨਾ ਤੁਸੀਂ ਡੂੰਘਾਈ 'ਚ ਜਾਵੋ ਆਪਾਂ ਨਹੀਂ ਜਾਂਦੇ ਸਾਡਾ ਮਨ ਭਟਕਦਾ ਓਨਾ ਹੀ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਇਹ ਦੇਖੋ ਜੀ ਨਾ ਰੱਬ ਗੁਰਦੁਆਰਿਆਂ ਦੇ ਵਿੱਚ ਆ ਸਾਡੇ ਗੁਰੂ ਨਾਨਕ ਸਾਹਿਬ ਨੇ ਕਿਹਾ ਜਿੱਥੇ ਮਰਜ਼ੀ ਬੈਠੋ ਚਾਰੇ ਪਾਸੇ ਪਰਮਾਤਮਾ ਜੀ ਇਹਨਾਂ ਨੇ ਵੀ ਇਹ ਕਿਹਾ ਇਹਨਾਂ ਨੇ ਕਿਹਾ ਮੇਰਾ ਯਾਰ ਤਾਂ ਐਸਾ ਜਿਹੜਾ ਵਸਦਾ ਚਾਰ ਚੁਫੇਰੇ ਹਾਂ ਜੀ ਨਾ ਗੁਰਦੁਆਰਿਆਂ ਦੇ ਵਿੱਚ ਰੱਬ ਵਸਦਾ ਨਾ ਮੰਦਰਾਂ ਚ ਨਾ ਮਸਜਿਦਾਂ ਨਾ ਚਰਚਾਂ ਚ ਇਹ ਚਾਰ ਦੀਵਾਰੀਆਂ ਚ ਨੀ ਵਸਦਾ ਉਹ ਸਾਰੀ ਸ੍ਰਿਸ਼ਟੀ ਦੇ ਵਿੱਚ ਵਸਦਾ ਸਾਰੀ ਜਗ੍ਹਾ ਤੇ ਤੁਹਾਡੇ ਅੰਦਰ ਅੰਦਰ ਨੂੰ ਖੋਜੋ ਤੁਸੀਂ ਬਿਲਕੁਲ ਸਾਡੇ ਗੁਰੂਆਂ ਨੇ ਕਿਹਾ ਤੂੰ ਆਪਣੇ ਅੰਦਰ ਝਾਤੀ ਮਾਰ ਆਪ ਲੜੇ ਗਿਰਵਾਨ ਮੇ ਸਿਰਨੀਵਾ ਕਰ ਦੇਖ ਹਾਂਜੀ ਬਾਬਾ ਫਰੀਦ ਦੀ ਬਾਣੀ ਪੜ੍ਹ ਕੇ ਦੇਖ ਲਓ ਤੁਸੀਂ ਬੁੱਲੇ ਸ਼ਾਹ ਕਿਹੜੇ ਵੀ ਤੁਸੀਂ ਦੇਖੋ ਭਗਤ ਕਬੀਰ ਜੀ ਦੀ ਬਾਣੀ ਪੜ੍ਹ ਕੇ ਦੇਖ ਲਓ ਤੁਹਾਨੂੰ ਜਿੰਨਾ ਪੜੋਗੇ ਓਨਾ ਹੀ ਜ਼ਿਆਦਾ ਤੁਹਾਡਾ ਦਿਮਾਗ ਹੈਰਾਨ ਹੁੰਦਾ ਵੀ ਉਹ ਲੋਕ ਕਿੱਡੇ ਮਹਾਨ ਸੀ ਬਿਲਕੁਲ ਚਲੋ ਬਹੁਤ ਮਿਹਰਬਾਨੀ ਨਾਲ ਦੀ ਨਾਲ ਗੱਲ ਆਪਾਂ ਲੈਂਦੇ ਰਹੀ ਦਾ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਬੋਲਾ ਕੀ ਜਾਣਾ ਮੈਂ ਕੌਣ ਰੱਬੀ ਸ਼ੇਰਗਿੱਲ ਨੇ ਵੀ ਉਹ ਗੀਤ ਗਾਇਆ ਸੀਗਾ ਅਤੇ ਬਾਕੀ ਜਿਹੜੀਆਂ ਹੋਰ ਗੱਲਾਂ ਸੀ ਬਾਬਾ ਬੁੱਲੇ ਸ਼ਾਹ ਦੀਆਂ ਉਹ ਆਪਾਂ ਫਿਰ ਕਿਸੇ ਦਿਨ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਉਹਦਾ ਮੈਂ ਇੱਕ ਗੱਲ ਦੱਸ ਦੇ ਵੀ 1141 ਦੇ ਵਿੱਚ ਜਦ ਪੀਰ ਅਨਾਇਤ ਸ਼ਾਹ ਸੀ ਕਾਦਰੀ ਉਹਨਾਂ ਦੀ ਡੈਥ ਹੋ ਗਈ ਸੀ ਜਿਹੜੇ ਇਹਨਾਂ ਦੇ ਗੁਰੂ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੀ ਗੱਦੀ ਸੰਭਾਲੀ ਅਤੇ ਉਸ ਤੋਂ ਬਾਅਦ 1171 ਦੇ ਵਿੱਚ ਕਹਿੰਦੇ ਇਹਨਾਂ ਦੀ ਡੈਥ ਹੋ ਗਈ ਸੀਗੀ ਬਾਬਾ ਬੁੱਲੇ ਸ਼ਾਹ ਦੀ ਵੀ ਕਾਫੀ ਲੰਮੀ ਉਮਰ ਭੋਗ ਕੇ ਗਏ ਨੇ ਸੋ ਉਮੀਦ ਕਰਦਾ ਇਹ ਗੱਲਾਂ ਪਤਾ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ ਜੀ ਬਾਬਾ ਬੁੱਲੇ ਸ਼ਾਹ ਜੀ ਬਾਰੇ ਕੀਤੀਆਂ ਨੇ ਇਸੇ ਤਰ੍ਹਾਂ ਹਰ ਹਫ਼ਤੇ ਕਿਸੇ ਨਾ ਕਿਸੇ ਮਹਾਨ ਹਸਤੀ ਦੇ ਨਾਲ ਉਹਨਾਂ ਦੀ ਜ਼ਿਕਰ ਕਰਕੇ ਤੁਹਾਡੇ ਨਾਲ ਇਹ ਪ੍ਰੋਗਰਾਮ ਕਰਦੇ ਰਹਾਂਗੇ ਅੱਜ ਲਈ ਇੰਨਾ ਹੀ ਕਾਫੀ ਪਰ ਕੋਈ ਵੀ ਜਾਣਕਾਰੀ ਕਰਨੇ ਚਾਹੁੰਦੇ ਹੋ ਜਾਂ ਜਾਣਕਾਰੀ ਦੇਣੀ ਚਾਹੁੰਦੇ ਹੋ ਲੈਣੀ ਚਾਹੁੰਦੇ ਹੋ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com facebook twitter ਤੋਂ ਇਲਾਵਾ ਵਟਸਐਪ ਨੰਬਰ ਹੈ ਜਾਂ ਮੇਰਾ ਸੈੱਲ ਨੰਬਰ ਸਭ ਕੋਲ ਕਿਤੇ ਵੀ ਸੰਪਰਕ ਕਰ ਸਕਦੇ ਹੋ 209-450-3362 ਮੈਨੂੰ ਅੱਗੇ ਦਿਓ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਖੁਸ਼ ਰਹੋ ਖੁਸ਼ ਰੱਖੋ ਰੱਬ ਰਾਖਾ ਜੀਵੇ ਪੰਜਾਬ ਜੀਵੇ ਪੰਜਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬੱਤ ਦਾ ਭਲਾ